जस्ट भी देख रहे हो तुसीं, मैं केपी सिंह तुहाड़ा स्वागत करता। पंजाब की सियासत में बेअदबी तो बाद वापरे गोलीकांड ते बेअदबी का मुद्दा ये लगातार पकता जा रहा। इस सारे मुद्दे के विचाले समन जारी होते हैं ते इस समन के विचाले सब तो पहले सवाल है जिहड़े वो साबका मुख्यमंत्री प्रकाश सिंह बादल नूं पुछे जाने सी ते उह पुछे जा चुके हैं। उस तो बाद साबका मुख्यमंत्री प्रकाश सिंह बादल ने कहा कि एस आई टी है जिहड़ी सैटिस्फाई गई है, तो एस आई टी तो जो मीडिया ने पूछा तो उन्होंने कुछ भी बोलने तो मना कर दिया। असं एक सवाल पूछा कि बादल तो एस आई टी चों सैटिस्फाई कौन है? बादल नूं सवाल होए तो अज बहस क्यों कर रहे हैं? इसलिए बहस कर रहे हैं क्योंकि बादल नूं सवाल किए गए हैं कि इन सवालों के विचाले सब तो पहला एक फोन हुंदा, फोन के विचाले गलबात होती है। मुख्यमंत्री साबका मुख्यमंत्री प्रकाश सिंह बादल ते कुंवर विजय प्रताप सिंह गलबात करते हैं, उस तो बाद पुछगिछ लई कोठी के अंदर जाया जाता है। तो मुख्यमंत्री साबका मुख्यमंत्री प्रकाश सिंह बादल कोठी तो बाहर आके जो एस आई टी पुछगिछ कर लेंदी है बयान की देंदे हैं, पहला उह सुन लईए। नहीं तो सब नूं पता है कि उत्थे कोर्ट पूरे होया की होया, जिन्हें कीता उन्हें भावें सफाए दिओ। कदे होया कि चीफ मिनिस्टर जिहड़ा डेमोक्रेटिकली इलैक्टेड हैड ऑफ ए स्टेट है वह 307 दे मुकदमे च उन्हें गवाह दे तौर पर पेश किया जाए? मेरे ख्याल हिस्टरी च कदे नहीं होया। मैं जरूर थोड़े अगे देवांगा जवाब, भावें तुसी सिर्फ जिहड़ी घटना हुई है कोर्ट पूरे उहदे मुतलक पुछना चाहुंदे, थोड़ी जिहड़ा नोटिस है, पर मैं फिर भी जो भी सवाल तुसी पुछोगे मैं पता जो सवाल तुसी पुछने हैं उन्होंने मैं सवाल सही जवाब दिया। इस करके उन्होंने जो सवाल इधर उधर के दो चार पुछने सन पूछे तो मैं उसका जवाब दिया। सीएम ने पहला भी ये स्टेटमेंट देती है और सारे आखी जाते असं बादलों ए करना अंदर दे दें मैं भी फर्क पैदा। मैं तो सी एम आता जी जेल चक्र मैं उत्ते अखी जाता रहना जरा बयान ये तो एवं गल चलो कोई गल नहीं समझ नहीं आती। पिछले यार भी उन्होंने आपकी रजीम च चलो मैं तो सुखबीर तो कहते मेरी वाइफ में भी उन्होंने जे वो भेजा मुकदमा कर। इस करके विंडिक्टिव नेचर नाल अकाली दल को तो धब्बे लाते हैं, लेकिन अखीर में सच्चाई जी है वो सच्चाई है, झूठ झूठ है सामने आ। देखो कोई सवाल हो पुछण की पुछे की एक पुछते हैं कि तुसी डी जी पी नू की आख। देखो तुसी मैनू चंगी तरह जानते, प्रेस भी जानते, पुलिस अफसर ने मैं अज तक नहीं कहा कि कितने कोई गोली चलाओ। ना सैनी ने आपके बयान च कहा, अज मैं ना नहीं लेना चाहता, किसी ने लिखता सी मैं उन्होंने फिर आखा भाई गलत लगे तुम साड़ी जिंदगी ना खेलो, उन्होंने करैक्ट करो। उन्होंने आख चंगा ही मैं गलती होगी, मैं वो कहना नहीं चाहता कि नहीं आखा कि नहीं। इस करके यह जे सवाल दो चार पूछे और मैं की पूछना से उन्होंने कोई सवाल हो तो पूछ डेरे पूछा से मैं माफी दी जी मैंने तो पता भी कोई नहीं। मैं तो बेअदबी हुई जिन्हें दी अच तक कानून बनाया भी जेड़ा बेअदबी करता की सी कानून 10 साल की सजा दो। सवाल पूछा जी मैं हूँ मैं इन्ना याद नहीं भी बेअदबियां हुई हुई असी एक्शन लाए सिट मुकर्र की जो कुछ सारा किया उन्होंने दस। आई थिंक देवर फुली सैटिस्फाइड विद माई रिप्लाईज बट द रिजल्ट विल बी नोन आफ्टर दे गेव देयर रिपोर्ट। वो मैं पता जो होना है वो सानू गवाह तो मुलजम बनाना है। हुण भी पंजाब के लोगों ए लगता भी जिवें असी मुलजम के तौर पर हाँ। सवाल एक पुछा इस बहस के सवाल असं यह पूछा कि साबका मुख्यमंत्री प्रकाश सिंह बादल ने एस आई टी की पूछगिछ को किहड़ा रंग दिता। इस सवाल असं इस करके पूछने क्योंकि मीडिया के अगे जदों सवाल जवाब प्रकाश सिंह बादल तो पूछे गए तो उन्होंने एक वक्रे तरीके जवाब दिता जिमें कि उन्होंने नेचर में शुमार है, जिमें उन्होंने सुभाव शामिल है, इस करके सवाल पूछ रहे हैं। इस सवाल पर बहस करा खास पैनल साडा मौजूद है, उन्होंने तारफ करा रहे हैं। हचन सिंह बाट सीनियर एडवोकेट्स ने वो वकील ने जिन्होंने सब तो पहला 160 सीआरपीसी की गल इत्थे कीती सी कि जिहड़े समन हुंदे आ इस दे तहत किन्नी उम्र है ते किहड़े शख्स नूं किवें सद्या जा सकता है। बाट साहब ने इत्थे स्टूडियो दे विच सब तो पहला कहा सी, बाट साहब तुहाडा बहुत स्वागत है, धन्नवाद भी करदा क्योंकि तुसीं सब तो पहला ये जानकारी सांझी कीती सी।
ਸਰਬਜੋਤ ਸਿੰਘ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਤੋਂ, ਇਹਨਾਂ ਲਈ ਇਹ ਡਿਬੇਟ ਔਖੀ ਹੋ ਸਕਦੀ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਹੈ ਅਤੇ ਡਿਬੇਟ ਸੁਰਜੀਤ ਸਿੰਘ ਸਵੈਚ ਕਾਂਗਰਸ ਦੇ ਨੁਮਾਇੰਦੇ ਨਾਲ ਵੀ ਔਖੀ ਹੋ ਸਕਦੀ ਹੈ। ਸੁਰਜੀਤ ਸਿੰਘ ਸਵੈਚ ਤੁਹਾਡਾ ਬਹੁਤ ਸਵਾਗਤ ਹੈ, ਸਾਬੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ, ਅਤੇ ਮਨਜਿ੤ਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਤੋਂ ਹੈ, ਮਨਜਿਤ ਸਿੱਧੂ ਤੁਹਾਡਾ ਬਹੁਤ ਸਵਾਗਤ ਹੈ, ਅਤੇ ਮਾਨ ਸਿੰਘ ਜੀ ਸਾਬਕਾ DIG ਨੇ, ਇਹਨਾਂ ਤੋਂ ਪੰਜਾਬ ਪੁਲਿਸ ਦੇ ਬਾਰੇ ਸਵਾਲ ਜਵਾਬ ਹੋਣਗੇ ਕਿ ਕਿਸ ਤਰੀਕੇ ਨਾਲ SIT ਕੰਮ ਕਰਦੀ ਹੈਗੀ। ਮਾਨ ਸਿੰਘ ਜੀ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਰਜੋ ਸਾਹਿਬ ਜੀ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਮੈਂ। ਸਰਜੋ ਸਾਹਿਬ ਜੀ ਕਿੰਨੇ ਸਵਾਲ ਪੁੱਛੇ ਬਾਲ ਸਾਹਿਬ ਨੂੰ? ਬਾਲ ਸਾਹਿਬ ਨੇ ਵੈਸੇ ਕਿਹਾ ਦੋ ਚਾਰ ਸਵਾਲ ਪੁੱਛੇ ਅਤੇ ਉਹਨਾਂ ਨੇ ਇੱਕ ਵਾਰੀ ਇਹ ਵੀ ਕਿਹਾ ਕਿ ਇੱਧਰ ਦੇ ਸਵਾਲ ਪੁੱਛਣੇ ਸੀ, ਪੁੱਛ ਲਿੱਤੇ ਅਤੇ ਮੈਂ ਜਵਾਬ ਦੇ ਦਿੱਤਾ। ਦੇਖੋ ਇਹਦੀ ਕੋਈ ਫਿਕਸ ਗਿਣਤੀ ਤਾਂ ਨਹੀਂ ਹੈਗੀ ਕਿੰਨੇ ਸਵਾਲ ਪੁੱਛੇ ਉਹਨਾਂ ਨੇ, ਉਹ ਤਾਂ ਬਾਲ ਸਾਹਿਬ ਨੇ ਆ ਗਿਆ ਜਾਂ ਬਿਲਕੁਲ ਬਿਲਕੁਲ ਨਹੀਂ ਦੱਸਿਆ ਉਹ ਬਾਲ ਸਾਹਿਬ ਨੇ। ਦੇਖੋ ਬਾਲ ਸਾਹਿਬ ਜੋ ਕੈਮਰੇ ਅੱਗੇ ਕਿਹਾ ਹੋਈ ਸੀਗਾ ਜਿੰਨਾ ਨੇ ਨਹੀਂ, ਜਿਹੜੇ ਸਵਾਲ ਜਵਾਬ ਉਹ ਤਾਂ ਅੰਦਰ ਹੋਏ ਆ, ਇਹ ਤਾਂ ਜਦੋਂ ਬਾਦਲ ਸਾਹਿਬ ਨੇ ਕੈਮਰੇ ਅੱਗੇ ਗੱਲ ਕਹੀ ਹੈ ਇਧਰ ਉਧਰ ਦੋ ਚਾਰ ਸਵਾਲ ਕਰਨੇ ਸੀ ਉਹਨਾਂ ਨੇ ਕਰ ਲਏ ਤੇ ਮੈਂ ਜਵਾਬ ਦਿੱਤੇ, ਇਹ ਸੱਚ ਹੈ ਕਿ ਨਹੀਂ? ਨਹੀਂ ਨਹੀਂ, ਉਹ ਵੇਖੋ ਇਹ ਤਾਂ ਜਦੋਂ ਕੁੰਵਰ ਵਿਜੇ ਪ੍ਰਤਾਪ ਆਏ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਜਦੋਂ ਆਏ ਉਹਨਾਂ ਨੂੰ ਰਿਸੀਵ ਕਰਨ ਆਏ ਵੀ ਸ਼ਾਇਦ ਪ੍ਰਮੋਦ ਹੋਰੀ ਆ ਗਏ ਆ, ਜਦੋਂ ਉਹਨਾਂ ਕੁੰਵਰ ਵਿਜੇ ਪ੍ਰਤਾਪ ਨੂੰ ਦੇਖਿਆ ਉਹਨਾਂ ਨੇ ਕਿਹਾ ਵੀ ਨਹੀਂ ਪ੍ਰਮੋਦ ਜਿਹੜਾ ਚੇਅਰਮੈਨ ਹੈਡ ਹੈ। ਤੁਸੀਂ ਮੈਨੂੰ ਗੋਲਮੋਲ ਜਵਾਬ ਕਿਉਂ ਦੇ ਜਾਂਦੇ? ਮੈਂ ਤਾਂ ਸਵਾਲ ਬੜਾ ਸਿੱਧਾ ਕਰਦਾ ਮੈਂ ਜੀ, ਮੈਂ ਸਵਾਲ ਬੜਾ ਸਿੰਪਲ ਕੀਤਾ, ਕਿੰਨੇ ਸਵਾਲ ਬਾਦਲ ਸਾਹਿਬ ਨੂੰ ਪੁੱਛੇ? ਨਹੀਂ ਇਹ ਵੇਖੋ ਇਸ ਤੋਂ ਬਾਅਦ ਅੰਦਰ ਚਲੇ ਗਏ, ਉਸ ਤੋਂ ਬਾਅਦ ਅੰਦਰ ਕਿੰਨੇ ਦੋ ਚਾਰ ਸਵਾਲ ਬੜਾ ਸਿੰਪਲ ਕਰ ਰਿਹਾ। SIT ਨੇ ਪੁੱਛਗਿੱਛ ਕੀਤੀ ਹੈ, ਕਿੰਨੇ ਸਵਾਲ ਪੁੱਛੇ ਬਾਲ ਸਾਹਿਬ? ਮੈਂ ਕਹਿ ਰਿਹਾ ਮੈਂ ਤਾਂ ਪੁੱਛਿਆ ਨਹੀਂ ਕੀ ਸਵਾਲ ਕੀਤੇ, ਮੈਂ ਤਾਂ ਸਿਰਫ ਇਹ ਪੁੱਛਿਆ ਦੋ ਚਾਰ ਸਵਾਲ ਕੀਤੇ, ਗਿਣਤੀ ਨਹੀਂ ਹੈਗੀ ਦੋ ਚਾਰ ਸਵਾਲ ਕੀਤੇ, ਕਿੰਨੇ ਮਿੰਟ SIT ਅੰਦਰ? 40 ਮਿੰਟ, 40 ਮਿੰਟ ਪੂਰੀ ਅੰਦਰ ਰਹੀ ਆ, 40 ਮਿੰਟ ਅੰਦਰ ਰਹੀ ਆ, ਪੂਰੀ 5 ਮੈਂਬਰੀ ਟੀਮ ਅੰਦਰ ਰਹੀ ਆ, ਪੂਰੀ 4 ਮੈਂਬਰੀ, ਠੀਕ ਹੈ ਅੰਦਰ ਗਈ ਆ, ਤੇ ਉਹਨਾਂ ਨੇ ਆਪਣੀ ਜਿਹੜੀ ਗੱਲ ਕੀਤੀ ਆ ਬਾਲ ਸਾਹਿਬ ਨੇ ਆ ਕੇ ਸਾਰੀ ਗੱਲ ਪ੍ਰੈਸ ਨੂੰ ਦੱਸਦੀ ਆ ਵੀ ਇਹਨਾਂ ਕੋਲ ਸਵਾਲ ਤਾਂ ਕੋਈ ਸੀ ਨਹੀਂ, ਆਏ ਨੇ ਜਿਹੜੇ ਦੋ ਚਾਰ ਗੱਲਾਂ ਮੇਰੇ ਨਾਲ ਕਰਕੇ ਗੇਟ ਦੇ ਚਲੇ ਗਏ ਨੇ। ਵੇਖੋ ਬਾਲ ਸਾਹਿਬ ਨੇ ਪਹਿਲਾਂ ਵੀ ਗੱਲ ਬੜੀ ਸਪਸ਼ਟ ਕਹੀ ਸੀ ਵੀ ਮੈਨੂੰ ਸੰਮਨਿੰਗ ਇਹ ਅਖਬਾਰ 'ਚ ਵੀ ਆ ਗਿਆ, ਮੇਰੀ ਜਗ੍ਹਾ ਦਈ, ਪਰ ਸੰਮਨਿੰਗ ਕਰਨਾ ਗਲਤ ਆ, ਪਰ ਫਿਰ ਵੀ ਮੈਂ ਸਹਿਯੋਗ ਦੇਣ ਨੂੰ ਤਿਆਰ ਹਾਂ, ਪਰ ਪ੍ਰਮੋਦ ਜੀ ਆਪ ਹੁਣ, ਪ੍ਰਮੋਦ ਜੀ ਆਏ ਜਿਹੜੇ ਹੈੱਡ ਸੀਗੇ ਸੀਟ ਦੇ ਉਹ ਆ ਗਏ, ਉਹਨਾਂ ਨਾਲ ਗੱਲਬਾਤ ਜਿਹੜੀ ਹੋਈ ਆ ਉਹ ਉਹਨਾਂ ਨੇ ਸਾਰੀ ਅੱਜ ਪ੍ਰੈਸ ਸਾਹਮਣੇ ਲਿਆਤੀ। ਠੀਕ ਹੈ ਸਰਜੀਤ ਸਿੰਘ ਸਵੈਸ ਸਾਹਿਬ, ਤੁਸੀਂ ਨਾਲ ਵਕੀਲ ਵੀ ਹੋ, SIT ਜਦੋਂ ਪੁੱਛਗਿੱਛ ਕਰਦੀ ਹੈ ਤਾਂ ਜਿਹੜਾ ਗਵਾਹ ਹੁੰਦਾ ਉਹ ਇਹ ਤੈਅ ਕਰਦਾ ਕਿ ਕੌਣ ਪੁੱਛਗਿੱਛ ਕਰੇਗਾ? ਨਹੀਂ ਇੱਦਾਂ ਨਹੀਂ ਜੀ ਹੁੰਦਾ ਇਹ। ਫਿਰ ਇੱਦਾਂ ਹੋਇਆ ਕਿਉਂ? ਜਿਹੜੀ ਗੱਲ ਹੁੰਦੀ ਹੈ ਕਾਨੂੰਨ ਦੇ ਮੁਤਾਬਕ ਉੱਥੇ ਬਾਠ ਸਾਹਿਬ ਬੈਠੇ ਨੇ, ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਕਰੈਕਟ ਕਰ ਸਕਦੇ ਨੇ। ਜਿਹੜੀ ਇਨਵੈਸਟੀਗੇਸ਼ਨ ਹੈ, ਤਫਤੀਸ਼ ਹੈ, ਇਹਦੇ ਵਿੱਚ ਮੁਲਜ਼ਮਾਂ ਦੀ ਪੁੱਛਗਿੱਛ ਵੀ ਹੁੰਦੀ ਹੈ, ਕੋਈ ਵੀ ਵਿਅਕਤੀ ਜਿਹੜਾ। ਮੇਰਾ ਸਵਾਲ ਬੜਾ ਸਿੱਧਾ, ਮੈਂ ਸਵਾਲ ਬੜਾ ਸਿੱਧਾ ਤੁਹਾਨੂੰ ਕੀਤਾ ਕਿ ਇੱਦਾਂ ਹੁੰਦਾ ਕਿਸੇ ਗਵਾਹ ਤੋਂ ਪੁੱਛਗਿੱਛ ਕਰਨੀ ਹੋਵੇ ਤਾਂ ਉਹ ਇਹ ਤੈਅ ਕਰਦਾ ਕਿ SIT ਦੇ ਕਿਹੜਾ ਮੈਂਬਰ ਹੈ ਪੁੱਛਗਿੱਛ ਵਿੱਚ ਸ਼ਾਮਲ ਹੋਣਾ ਜ਼ਰੂਰੀ ਹੈ ਜਾਂ SIT ਦਾ ਮੁਖੀ ਸ਼ਾਮਲ ਹੋਣਾ ਜ਼ਰੂਰੀ ਹੈ? ਨਹੀਂ ਨਹੀਂ, ਤੁਹਾਡੀ ਵਕਾਲਤ ਕੀ ਕਹਿੰਦੀ ਹੈ? ਨਹੀਂ, ਇਹ ਤਾਂ ਜਿਹੜੇ SIT ਦੇ ਮੈਂਬਰ ਹੈ ਉਹਨਾਂ ਨੇ ਤੈਅ ਕਰਨਾ ਹੁੰਦਾ ਹੈ ਵੀ ਕਿਹੜਾ ਪੁੱਛੇਗਾ ਕਿਹੜਾ ਨਹੀਂ ਪੁੱਛੇਗਾ, ਜਿਹੜੇ ਨੇ ਬੁਲਾਇਆ ਜਿਹੜੇ ਬੰਦੇ ਨੂੰ। ਇਹ ਫੋਨ ਫਰੈਂਡਸ਼ਿਪ ਵਾਲਾ ਸੀ ਫਿਰ? ਇਹ ਤਾਂ ਹੁਣ ਬਾਦਲ ਸਾਹਿਬ ਪਤਾ ਨਹੀਂ ਕੀ ਕਹੀ ਜਾਂਦੇ, ਆਪਾਂ ਦੇਖੋ ਜਿਹੜੀ ਗੱਲਬਾਤ ਹੋਈ ਹੈ ਹੋ ਰਿਹਾ, ਇਹ ਫਰੈਂਡਸ਼ਿਪ ਵਾਲਾ ਫੋਨ ਸੀਗਾ ਸਵੈਸ ਸਾਹਿਬ? ਨਹੀਂ ਤੁਸੀਂ ਨਾ KP ਜੀ ਜੋ ਇਨਵੈਸਟੀਗੇਸ਼ਨ ਆਪਾਂ ਉਹਦੇ ਕਮੈਂਟ ਨਹੀਂ ਕਰ ਸਕਦੇ ਕੋਈ। ਮੈਂ ਤਾਂ ਸਿੰਪਲ ਸਵਾਲ ਕਰ ਰਿਹਾ, ਮੇਰਾ ਸਵਾਲ ਕਰਨਾ ਹੱਕ ਹੈ। ਨਹੀਂ ਨਹੀਂ ਤੁਸੀਂ ਸਵਾਲ ਬੇਸ਼ੱਕ ਕਰੋ 100 ਕਰੋ, ਇਸ ਸਵਾਲ ਦਾ ਜਵਾਬ ਨਹੀਂ ਹੈਗਾ, ਤੁਸੀਂ ਛੱਡ ਸਕਦੇ ਹੋ ਸਵਾਲ, ਮੈਨੂੰ ਕੋਈ ਦਿੱਕਤ ਨਹੀਂ ਹੈ, ਨਹੀਂ ਸਵਾਲ ਛੱਡ ਦਿਓ। ਪਹਿਲੀ ਗੱਲ ਤਾਂ ਇਹ ਹੈਗੀ ਹੈ ਜਿਹੜੀ SIT ਹੈਗੀ ਹੈ, SIT ਜਿਹੜੀ ਹੈਗੀ ਹੈ ਉਹ ਇੱਕ ਇੰਡੀਪੈਂਡੈਂਟ ਏਜੰਸੀ ਹੈਗੀ ਹੈ, ਤਫਤੀਸ਼ੀ ਜਿਹੜੀ ਟੀਮ ਹੈਗੀ ਹੈ ਉਹਦੇ ਵਿੱਚ ਉਹਨਾਂ ਨੇ ਆਪਦੀ ਮਰਜ਼ੀ ਨਾਲ ਜੋ ਕਰਨਾ ਚਾਹੁੰਦਾ ਹੈ। ਮੈਨੂੰ ਸਿਰਫ ਇੱਕ ਸਿੰਪਲ ਗੱਲ ਤੁਸੀਂ ਕਹਿ ਦਿਓ, ਇਸ ਸਵਾਲ ਦਾ ਜਵਾਬ ਸਾਡੇ ਕੋਲੇ ਹੈ ਨਹੀਂ। ਨਹੀਂ ਨਹੀਂ, ਮੈਂ ਅਗਲਾ ਸਵਾਲ ਪੁੱਛ ਲੂੰਗਾ, ਕਮੈਂਟ ਨਹੀਂ ਕਰਨਾ ਚਾਹੁੰਦੇ ਇਸ ਗੱਲ ਤੇ, ਕਮੈਂਟ ਨਹੀਂ ਕਰਨਾ ਚਾਹੁੰਦੇ। ਠੀਕ ਹੈ ਠੀਕ ਹੈ ਬਾਟ ਸਾਹਿਬ, ਮੈਂ ਤੁਹਾਡੇ ਕੋਲ ਆਉਣਾ ਸੀ ਵੈਸੇ, ਪਰ ਮਾਨ ਸਿੰਘ ਜੀ ਤੁਹਾਡੇ ਕੋਲ ਜਾਊਂਗਾ। ਮਾਨ ਸਿੰਘ ਜੀ, SIT ਜੋ ਜਾਂਚ ਪੜਤਾਲ ਕਰਦੀ ਹੈ, ਪੁੱਛਗਿੱਛ ਕਰਦੀ ਹੈ, ਤਾਂ ਜਿਹਨੇ ਜਵਾਬ ਦੇਣੇ ਹੁੰਦੇ ਆ ਉਹ ਤੈਅ ਕਰਦਾ ਕਿ SIT ਮੁਖੀ ਉੱਥੇ ਆਵੇ ਜਾਂ SIT ਮੁਖੀ ਨੂੰ ਆਪ ਆਉਣਾ ਚਾਹੀਦਾ ਸੀ ਉੱਥੇ? ਕੀ ਹੋਇਆ, ਹੁੰਦਾ ਕੀ ਸਾਰਾ ਕੁਛ? ਨਹੀਂ ਨਹੀਂ, ਇਹ ਕੋਈ ਜ਼ਰੂਰੀ ਨਹੀਂ ਹੈ। SIT ਦੀ ਟੀਮ ਦੀ ਭਾਵੇਂ ਸਾਰੀ ਹੋਵੇ, ਭਾਵੇਂ ਦੋ ਬੰਦੇ ਹੋਏ ਜਿਹੜੇ ਅਥਰਾਈਜ਼ ਕੀਤੇ ਨੇ, ਦੇ ਕੈਨ ਕੁਐਸਚਨ ਐਨੀ ਵਿਟਨੈਸ, ਦੇਅਰ ਇਜ਼ ਨੋ ਕੁਐਸਚਨ ਆਫ ਕਿ ਉਹ ਬੰਦਾ ਕਿਹੜਾ ਕਾਲ ਕਿਹੜਾ ਉਹਨੂੰ ਕੁਐਸਚਨ ਕਰੇ ਕਿਹੜਾ ਨਾ ਕਰੇ। SIT ਟੀਮ ਜਿਹੜੇ ਹੈਗੇ ਨੇ ਚਾਰੇ ਬੰਦੇ ਇਕੁਅਲ ਹੁੰਦੇ ਨੇ ਉਸ ਵੇਲੇ ਟੀਮ ਦੇ ਵਿੱਚ, ਉਹਨਾਂ ਨੇ ਅੱਡ ਅੱਡ ਕਈ ਵਾਰ ਤਾਂ ਇਹ ਵੀ ਹੁੰਦਾ ਕਿ ਅੱਡ ਅੱਡ ਕੁਐਸਚਨ ਵੀ ਆਪਣੇ ਬਣਾਏ ਹੁੰਦੇ ਹੈਗੇ ਆ। ਸੋ ਇਸ ਕਰਕੇ ਕਿ ਇਹ ਕਹਿਣਾ ਇਹ ਬਿਲਕੁਲ ਵਾਜਬ ਨਹੀਂ ਹੈਗਾ ਕਿ ਕੌਣ ਕਿ ਜਿਹੜੇ ਬੰਦੇ ਦੀ ਪੁੱਛਗਿੱਛ ਹੋ ਰਹੀ ਹੈ ਗਵਾਹ ਦੀ ਕਿ ਉਹ ਇਹ ਦੱਸੇ ਕਿ ਮੈਨੂੰ ਕੌਣ ਪੁੱਛਗਿੱਛ ਕਰੇ। ਇਹ ਤਾਂ ਸਭ ਕੁਝ ਸਾਹਮਣੇ ਹੋਇਆ, ਸਭ ਕੁਝ ਸਾਹਮਣੇ ਹੋਇਆ, ਕੈਮਰੇ ਦੇ ਸਾਹਮਣੇ ਹੋਇਆ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਿਵੇਂ ਘਰ ਤੋਂ ਬਾਹਰ ਪਹਿਲਾਂ ਆਉਂਦੇ ਆ, ਉਵੇਂ ਉਹਨਾਂ ਨੇ ਆ ਕੇ ਰਿਸੀਵ ਕੀਤਾ, ਉਹਨਾਂ ਨੇ ਗੱਲਬਾਤ ਕੀਤੀ ਆ, ਸਭ ਕੁਝ ਸਾਹਮਣੇ ਆ। ਇਹਦਾ ਮਤਲਬ ਇਹ ਕਾਨੂੰਨ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਨਹੀਂ ਹੈ? ਨਹੀਂ, ਜਿਹੜਾ ਬਾਹਰ ਆ ਕੇ ਇੱਕ ਉਹਨਾਂ ਨੂੰ ਬਤੌਰ
ਨੇ ਨੋ ਕੁਐਸਚਨ ਆਫ ਕਿ ਉਹਨੂੰ ਕਿਹਨੇ ਰਿਸੀਵ ਕੀਤਾ ਕਿਹਨੇ ਕੀਤਾ ਅੰਦਰ ਜਾ ਕੇ ਜਿਹੜੀ ਪੁੱਛਗਿੱਛ ਕਰਨੀ ਸੀ ਉਹ ਐਸਆਈਟੀ ਨੇ ਕੀਤੀ ਸਵਾਲ ਇਹ ਹੈ ਮਾਨ ਸਿੰਘ ਜੀ ਸਵਾਲ ਇਹ ਹੈ ਕੁਮਰ ਵਿਜੇ ਪ੍ਰਤਾਪ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਫੋਨ ਕਰਕੇ ਉਹਨਾਂ ਨੂੰ ਸੱਦੋ ਕਿਹਨੂੰ ਪ੍ਰਬੋਧ ਕੁਮਾਰ ਜੀ ਜਿਹੜਾ ਜਦੋਂ ਕਿ ਪ੍ਰਬੋਧ ਕੁਮਾਰ ਕਿਉਂਕਿ ਉਸ ਨੂੰ ਹੈੱਡ ਕਰ ਰਿਹਾ ਸੀਗਾ ਹੀ ਵਾਜ਼ ਦਾ ਹੈੱਡ ਔਰ ਅਗਰ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਬੁਲਾਓ ਜਾਂ ਉਹ ਲੇਟ ਹੋ ਗਏ ਹੋਣਗੇ ਤਾਂ ਉਹਨਾਂ ਨੂੰ ਬੁਲਾ ਸਕਦੇ ਨੇ ਕੋਈ ਐਸੀ ਪ੍ਰੋਬਲਮ ਨਹੀਂ ਹੈ ਕੁਮਰ ਵਿਜੇ ਪ੍ਰਤਾਪ ਸਿੰਘ ਇਜ਼ ਅ ਇਕੁਅਲੀ ਹੀ ਕੈਨ ਕੁਐਸਚਨ ਬੁਲਾ ਸਕਦੇ ਆ ਸਾਬਕਾ ਮੁੱਖ ਮੰਤਰੀ ਕੋਲੇ ਇਨਾ ਇਖਤਿਆਰ ਹੈਗਾ ਕਿ ਉਹ ਐਸਆਈਟੀ ਮੈਂਬਰ ਨੂੰ ਇਹ ਗੱਲ ਕਹਿ ਸਕਦੇ ਆ देयर इज ਨਥਿੰਗ ਸਪੈਸੀਫਿਕ ਇਨ ਆਈਪੀਸੀ ਆਰ ਸੀਆਰਪੀਸੀ ਅਬਾਊਟ ਥਿਸ ਕਿ ਟੀਮ ਕਿਹਨੂੰ ਬੁਲਾ ਸਕਦੀ ਹੈ ਪੋਲਿਟਿਕਸ ਦੇ ਵਿੱਚ ਸਪੈਸੀਫਿਕ ਹੈ ਹਾਂਜੀ ਪੋਲਿਟਿਕਸ ਦੇ ਵਿੱਚ ਸਪੈਸੀਫਿਕ ਹੈ ਪੋਲਿਟਿਕਸ ਦਾ ਕੰਮ ਪੋਲਿਟਿਕਸ ਦਾ ਤੁਸੀਂ ਛੱਡੋ ਬਟ ਸੈਕਸ਼ਨ 160 ਸੀਆਰਪੀਸੀ ਵੈਰੀ ਇਜ਼ ਵੈਰੀ ਕਲੀਅਰ ਦੈਟ ਐਨੀ ਵਿਟਨੈਸ ਕੈਨ ਬੀ ਸਮਨਡ ਬਟ ਇਨ ਕੇਸ ਇਟ ਇਜ਼ ਅ ਲੇਡੀ ਆਰ ਏ ਬਿਲੋ ਦੀ ਏਜ ਆਫ 16 ਈਅਰ ਪਰਸਨ ਹੀ ਸ਼ੁੱਡ ਬੀ ਨਾਟ ਬੀ ਕਾਲਡ ਦੈਟਸ ਆਲ ਠੀਕ ਹੈ ਇੱਕ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਐਸਆਈਟੀ ਤੇ ਸਿਆਸੀ ਪ੍ਰਭਾਵ ਦੇ ਇਲਜ਼ਾਮ ਕਿਉਂ ਲੱਗਦੇ ਪਏ ਹੈ ਕਿ ਤੇ ਸੈਟੀਸਫਾਈ ਕੌਣ ਹੈ ਕਿ ਤੇ ਸਭ ਤੋਂ ਵੱਡਾ ਸਵਾਲ ਹੈ ਕਿ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਮੁੱਖ ਮੰਤਰੀ ਚੋਂ ਤਾਕਤਵਰ ਕੌਣ ਹੈ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛੂਗਾ ਜ਼ਰੂਰ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਐਸਆਈਟੀ ਦੀ ਪੁੱਛਗਿੱਛ ਨੂੰ ਕਿਹੜਾ ਰੰਗ ਦਿੱਤਾ ਬਾਠ ਸਾਹਿਬ ਮੈਂ ਜਿਹੜਾ ਸਵਾਲ ਕੀਤਾ ਸੀਗਾ ਉਸ ਸਵਾਲ ਦੇ ਵਿਚਾਲੇ ਉਸ ਸਵਾਲ ਦਾ ਮਤਲਬ ਸਿੰਪਲ ਜਿਹਾ ਇਹ ਹੈਗਾ ਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸੁਭਾਅ ਵਿੱਚ ਸ਼ਾਮਿਲ ਹੈ ਕੋਈ ਵੀ ਉਹਨਾਂ ਕੋਲ ਜਾਂਦਾ ਉਹਨੂੰ ਰਿਸੀਵ ਕਰਦੇ ਇਹਦੇ 'ਤੇ ਕਿਸੇ ਨੂੰ ਕੋਈ ਕਿੰਤੂ ਨਹੀਂ ਕਰਨਾ ਚਾਹੀਦਾ ਸਵਾਲ ਮਹੱਤਵਪੂਰਨ ਇਹ ਹੈ ਕਿ ਐਸਆਈਟੀ ਦਾ ਮੈਂਬਰ ਉੱਥੇ ਜਾਂਦਾ ਅਤੇ ਉਹਨੂੰ ਇਹ ਕਿਹਾ ਜਾਂਦਾ ਚਾਹੇ ਉੱਥੇ ਕਿਹਾ ਜਾਂਦਾ ਜਿਵੇਂ ਮਰਜ਼ੀ ਕਿਹਾ ਜਾਂਦਾ ਤੁਸੀਂ ਦੇਖਿਆ ਸਾਰਾ ਦ੍ਰਿਸ਼ ਦੇਖਿਆ ਕਿ ਐਸਆਈਟੀ ਦੇ ਮੁਖੀ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਉਸ ਤੋਂ ਪਹਿਲਾਂ ਇਤਰਾਜ਼ ਜਿਤਾ ਚੁੱਕਿਆ ਸ਼੍ਰੋਮਣੀ ਅਕਾਲੀ ਦਲ ਨਾਲ ਚਿੱਠੀ ਵੀ ਸਾਡੇ ਕੋਲ ਪਈ ਹੈਗੀ ਆ ਇਸ ਇਤਰਾਜ਼ ਦੇ ਵਿਚਾਲੇ ਉੱਥੇ ਸਾਹਮਣੇ ਕੈਮਰਿਆਂ ਦੇ ਫੋਨ ਕੀਤਾ ਗਿਆ ਇਸ ਨੂੰ ਤੁਸੀਂ ਜਾਇਜ਼ ਠਹਿਰਾਉਂਦੇ ਹੋ ਜਾਂਦੇ ਦੇਖੋ ਜੀ ਸਾਡੇ ਸੀਨੀਅਰ ਐਡਵੋਕੇਟ ਨੇ ਸਵੈਦ ਸਾਹਿਬ ਬੜਾ ਵਧੀਆ ਲਾ ਜਾਣਦੇ ਨੇ ਬਹੁਤ ਐਕਸਪਰਟ ਨੇ ਕਾਨੂੰਨ ਦੇ ਵਿੱਚ ਲੰਮਾ ਸਮਾਂ ਹਾਈਕੋਰਟ ਦੇ ਵਿੱਚ ਕੰਮ ਕਰਦੇ ਰਹੇ ਨੇ ਆਮ ਕਰਕੇ ਮਤਲਬ ਖੁੱਲ੍ਹ ਕੇ ਜਵਾਬ ਦਿੰਦੇ ਨੇ ਅੱਜ ਪਤਾ ਨਹੀਂ ਕਿਉਂ ਥੋੜ੍ਹੀ ਜਿਹੀ ਕੰਜੂਸੀ ਇਹਨਾਂ ਨੇ ਕਰ ਲਈ ਜਵਾਬ ਹੈ ਨਹੀਂ ਹੋ ਸਕਦਾ ਇੱਕ ਵੱਡੀ ਪੋਲੀਟੀਕਲ ਪਾਰਟੀ ਨੂੰ ਰੀਪ੍ਰਜ਼ੈਂਟ ਕਰਦੇ ਆ ਕਈ ਵਾਰੀ ਲਿਮੀਟੇਸ਼ਨਸ ਕੁਝ ਹੁੰਦੀਆਂ ਵੀ ਰਿਸਪੈਕਟ ਡੈਟ ਹਾਂ ਜਿਹੜੀ ਗੱਲ ਮਾਨ ਸਿੰਘ ਜੀ ਨੇ ਕਹੀ ਹੈ ਮੈਂ ਪੂਰਾ ਐਗਰੀ ਉਸ ਗੱਲ ਦੇ ਨਾਲ ਕਰਦਾ ਹੈ ਕਿ ਜਦੋਂ ਵੀ ਕੋਈ ਐੱਸ ਆਈ ਟੀ ਨੇ ਕਰਨੀ ਚਾਹੇ ਉਹ 4 ਮੈਂਬਰੀ ਆ 3 ਮੈਂਬਰੀ ਆ ਇਹ ਸਿਰਫ ਜਿਹੜਾ ਰਾਈਟ ਹੈ ਉਹ ਐੱਸ ਆਈ ਟੀ ਦਾ ਕਿ ਉਹਨੇ 1 ਮੈਂਬਰ ਭੇਜਣਾ 2 ਮੈਂਬਰ ਭੇਜਣੇ ਆ 3 ਮੈਂਬਰ ਭੇਜਣੇ ਆ ਚੀਫ ਆਫ ਦਾ ਹੈੱਡ ਆਫ ਐੱਸ ਆਈ ਟੀ ਦਾ ਭੇਜਣਾ ਜਾਂ ਸਭ ਤੋਂ ਜੂਨੀਅਰ ਮੋਸਟ ਭੇਜਣਾ ਇਹ ਡਿਸਕ੍ਰੀਸ਼ਨ ਜਿਹੜੀ ਸਿਰਫ ਹੈ ਉਹ ਐੱਸ ਆਈ ਟੀ ਦੇ ਕੋਲ ਹੈ ਕੋਈ ਵੀ ਅਕਿਊਜ਼ ਜਾਂ ਵਿਟਨੈਸ ਉਹ ਇਹ ਡਿਕਟੇਟ ਨਹੀਂ ਕਰਦਾ ਕਿ ਮੈਂ ਇਸ ਨੂੰ ਬਿਆਨ ਦੇਵਾਂਗਾ ਅਤੇ ਮੈਂ ਇਸ ਨੂੰ ਬਿਆਨ ਨਹੀਂ ਦੇਵਾਂਗਾ ਦੇਖੋ ਜੀ ਮੈਂ ਜਿਹੜਾ ਕਹਿੰਦਾ ਆਪਾਂ ਸਾਰੇ ਸਮਝਦੇ ਹਾਂ ਕਿ ਸੰਵਿਧਾਨ ਦੇ ਮੁਤਾਬਕ ਅਤੇ ਕਾਨੂੰਨ ਦੇ ਮੁਤਾਬਕ ਅਸੀਂ ਕਹਿੰਦੇ ਹਾਂ ਕਿ ਸਾਰਿਆਂ ਲਈ ਬਰਾਬਰ ਹੈ ਚਾਹੇ ਉਹ ਗਰੀਬ ਤੋਂ ਗਰੀਬ ਆਦਮੀ ਹੈ ਚਾਹੇ ਉਹ ਪ੍ਰਾਈਮ ਮਿਨਿਸਟਰ ਤੱਕ ਕੋਈ ਵੀ ਹੋਵੇ ਕਾਨੂੰਨ ਸਭ ਦੇ ਲਈ ਇੱਕ ਹੈ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਜੇ ਇਹਨਾਂ ਦੀ ਥਾਂ ਦੇ ਉੱਤੇ ਸਰਦਾਰ ਬਾਦਲ ਜੀ ਦੀ ਥਾਂ ਦੇ ਉੱਤੇ ਇੱਕ ਆਮ ਆਦਮੀ ਜਿਹੜਾ ਵਾ ਉਸ ਨੂੰ ਬੁਲਾਇਆ ਗਿਆ ਹੁੰਦਾ ਤਾਂ ਕੀ ਜਿਹੜਾ ਸੀ ਐੱਸ ਆਈ ਟੀ ਦਾ ਮੈਂਬਰ ਇਹ ਕਹਿੰਦਾ ਇਹ ਬਰਦਾਸ਼ਤ ਕਰਦਾ ਕਿ ਤੂੰ ਮੇਰੇ ਕੋਲ ਬਿਆਨ ਨਹੀਂ ਦੇਣੇ ਹੈ ਔਰ ਮੈਂ ਜਿਹੜਾ ਐੱਸ ਆਈ ਟੀ ਦਾ ਹੈੱਡ ਹੈ ਉਹਦੇ ਕੋਲ ਤੂੰ ਬਿਆਨ ਦੇਵੇਂਗਾ ਉਹ ਖਿੱਚ ਕੇ ਲੈ ਜਾਂਦੇ ਉਸ ਨੂੰ ਕਿ ਹੂ ਆਰ ਯੂ ਤੂੰ ਕੌਣ ਹੈ ਇਹ ਦੱਸਣ ਵਾਲਾ ਸਾਨੂੰ ਕਿ ਅਸੀਂ ਕਿਸ ਤਰ੍ਹਾਂ ਨਾਲ ਕੰਮ ਕਰਨਾ ਮੈਂ ਸਵੈਦ ਸਾਹਿਬ ਦੀ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਐੱਸ ਆਈ ਟੀ ਨੇ ਇਨਵੈਸਟੀਗੇਸ਼ਨ ਆਪਣੇ ਤੌਰ ਦੇ ਉੱਤੇ ਕਰਨੀ ਆ ਉਹਨਾਂ ਨੇ ਡਿਸਾਈਡ ਕਰਨਾ ਇਸ ਕਰਕੇ ਕਿਸੇ ਵੀ ਵਿਟਨੈਸ ਦੇ ਕੋਲ ਜਿਹਨੇ ਆਪਣੀ ਸਟੇਟਮੈਂਟ ਰਿਕਾਰਡ ਕਰਾਉਣੀ ਆ ਉਹਦੇ ਕੋਈ ਰਾਈਟ ਨਹੀਂ ਹੈ ਕਿ ਉਹ ਡਿਕਟੇਟ ਕਰੇ ਇਸ ਗੱਲ ਦੇ ਵਿੱਚ ਜੋ ਹੋਇਆ ਡਿਕਟੇਟ ਕੀਤਾ ਗਿਆ ਇਹਦੇ ਵਿੱਚ ਜਿਹੜਾ ਇੱਕ ਪੱਖ ਜ਼ਰੂਰ ਹੋਇਆ ਗਿਆ ਹੈ ਕਿ ਇਹ ਚੀਫ ਮਿਨਿਸਟਰ ਹੈ ਇਹਦੇ ਨਾਲ ਅਸੀਂ ਜਿਹੜਾ ਹੋਰ ਤਰੀਕੇ ਨਾਲ ਵਿਹਾਰ ਕਰਨਾ ਜੇ ਉਹਦੀ ਜਗ੍ਹਾ 'ਤੇ ਉੱਤੇ ਕੋਈ ਆਮ ਆਦਮੀ ਹੁੰਦਾ ਤਾਂ ਉਹਦੇ ਨਾਲ ਹੋਰ ਵਿਹਾਰ ਕੀਤਾ ਗਿਆ ਹੁੰਦਾ ਇਸ ਕਰਕੇ ਮੈਂ ਸਮਝਦਾ ਕਿ ਇਹ ਇੱਕ ਤਰ੍ਹਾਂ ਦੀ ਜਿਹੜੀ ਹੈ ਉਹ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਚੀਜ਼ ਇਕੁਐਲਿਟੀ ਬਿਫੋਰ ਲਾ ਵਾ ਉਹਦੀ ਜਿਹੜੀ ਵਾਇਲੇਸ਼ਨ ਜ਼ਰੂਰ ਹੈ ਹਾਂ ਮਿਲਣਾ ਚਾਹ ਪਿਆਉਣੀ ਉਹ ਕਰਨਾ ਉਹ ਤਾਂ ਇੱਕ ਜਿਹੜੀ ਸੋਸ਼ਲ ਚੀਜ਼ਾਂ ਨੇ ਉਹਦੇ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ ਪਰ ਇਹ ਜ਼ਰੂਰ ਰੱਖਿਆ ਗਿਆ ਤਾਣੇ ਬਾਣੇ ਦਾ ਹਿੱਸਾ ਪਰ ਇਸ ਗੱਲ ਦੇ ਉੱਤੇ ਕਿੰਤੂ ਪੰਤੂ ਇਤਰਾਜ਼ ਹੋਣਾ ਚਾਹੀਦਾ ਨਾ ਇਸ ਗੱਲ ਤੇ ਸਵਾਲ ਕਰਨਾ ਚਾਹੀਦਾ ਮੈਂ ਸਰ ਸਿੱਧੂ ਤੁਹਾਨੂੰ ਤਾਂ ਕੋਈ ਸਵਾਲ ਨਹੀਂ ਸਵਾਲ ਹੈ ਜੀ ਜਵਾਬ ਹੈ ਕਿ ਤੁਸੀਂ ਪੁੱਛਿਆ ਕਿ ਕੌਣ ਸੈਟੀਸਫਾਈ ਹੈ ਦੋਵਾਂ ਦੇ ਵਿੱਚੋਂ ਐੱਸ ਆਈ ਟੀ ਜਾਂ ਬਾਦਲ ਦੇਖੋ ਬਾਦਲ ਸੈਟੀਸਫਾਈ ਹੋਵੇ ਜਾਂ ਐੱਸ ਆਈ ਟੀ ਪਰ ਸਿੱਖ ਸੰਗਤ ਜਿਹੜੀ ਆ ਉਹ ਦੋਵਾਂ ਸਰਕਾਰਾਂ ਤੋਂ ਸੈਟੀਸਫਾਈ ਹੈ ਨਹੀਂ ਕਿਉਂਕਿ ਜਦੋਂ ਦੀ ਘਟਨਾ ਘਟੀ ਆ ਕਿੰਨਾ ਸਮਾਂ ਹੋ ਗਿਆ ਅਜੇ ਤੱਕ ਇਹਨਾਂ ਨੇ ਦੋਸ਼ੀਆਂ ਨੂੰ ਨਹੀਂ ਫੜਿਆ ਆਮ ਆਦਮੀ ਪਾਰਟੀ ਬੋਲਦੀ ਪਈ ਜਾਂ ਬਰਗਾੜੀ ਮੋਰਚਾ ਬੋਲਦਾ ਪਿਆ
नहीं आम आदमी पार्टी बोल रही है। देखो इन्नी देर हो गई है कदे एक एस आई टी पहला उन्हें बना छी अकाली दल ने उस तो बाद कांग्रेस ने बना ली। एवें लगता है कि जिमें एक नूरा कुश्ती चल रही है तो बादल साहब को बचाने जीडिया वा वो कोशिश हो रही। वैलकम किया एस आई टी बनाई गई सी वैलकम किया मनजिंदर सिंह को नहीं एस आई टी वेखो जवाब दिया करो जो नहीं देना कह दो सवाल का जवाब नहीं देना। स्वैज साहब ने वधिया किया कहते मैं कमेंट ही नहीं करना चाहता था। ठीक है जी मैं कोई कमेंट नहीं करना चाहता था। पता नहीं क्यों तुम यह चीज़ा सामने लैके आ सरजो साहब जी हूँ सवाल यह है कि आम आदमी पार्टी ने सवाल किया है ये आम धारणा है ये सवाल चल रहा है कि आपस में एक फ्रेंडशिप मैच खेडा जा रहा है जो एस आई टी हूँ पुछगिछ करती है तुसी कहने सियासत तो प्रेरित एस आई टी बनाई गई है हुण तुसी किनू जवाब देना फिर। देखो जी केव जी बड़ा स्पष्ट गल है भी ये सियासत तो अलावा कुछ नहीं हो रहा सिर्फ एक बदनाम क्योंकि पहला इन्होंने जस्टिस रणजीत सिंह कमिश्न एक बनाया बड़ा रौला पाता बड़ी इनकुआरी करती विधानसभा इदा का सिस्टम ना पेश किया गया जिदा सारा कुछ ही दोषी बन गए जी सवेर तक इन्हों सज़ा होनी है। मैं समझता जी इन्हें को कुछ आ जाता जो उस रिपोर्ट कुछ आ जाता गवाह सद रहे जिला जस्टिस रणजीत सिंह की रिपोर्ट वेख लो ओ जिक्र नहीं इन्होंने गलों का हूँ एक नवी एस आई टी बन गई इन्होंने उस सदना शुरू करता ये देखो ना एक राजनीति इन्हू लमका के चाहते हैं भी पब्लिक चो वोटा लैन की खातर इन्हों बदनाम करके एक राजनीति तो प्रेरित काम है रिपोर्ट का जो करना इन्होंने वैसे सवाल मैंने तुम्हें पूछना चाहिए फिर ही पूछ रहे हैं कैप्टन अमरिंदर सिंह प्रकाश सिंह बादल इन्होंने दोनों चो तुम्हें ताकतवर कौन लगता है। देखो मैं ताकतवर क्यों ताकतवर तो अमरिंदर सिंह का लोगों का लीडर नहीं गा अमरिंदर सिंह जो गल करिए अमरिंदर सिंह का अज जेकर आप सिर्फ एक एजेंडा इन्हों को है ਉਸੇ ਏਜੰਡੇ ਰਾਜਨੀਤੀ ਕਰੀ ਜਾਂਦੇ ਆ ਨਹੀਂ ਨਹੀਂ ਇਹ ਲੀਡਰ ਨਹੀਂ ਮੈਂ ਗੱਲ ਕਰਦਾ ਮੇਰੇ ਸਵਾਲ ਨਹੀਂ ਪਸੰਦ ਆ ਰਹੇ ਜਾਂ ਮੈਨੂੰ ਸਵਾਲ ਕਰਨੇ ਨਹੀਂ ਆ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਕਤਵਰ ਆ ਪ੍ਰਕਾਸ਼ ਸਿੰਘ ਬਾਦਲ ਤਾਕਤਵਰ ਬਿਲਕੁਲ ਤਾਕਤਵਰ ਆ ਸਰਜੀਤ ਸਿੰਘ ਸਵੈਚ ਪ੍ਰਕਾਸ਼ ਸਿੰਘ ਬਾਦਲ ਜ਼ਿਆਦਾ ਤਾਕਤਵਰ ਨਹੀਂ ਮੈਂ ਦੇਖੋ ਸਾਰੇ ਜਿਹੜੇ ਇੱਥੇ ਮੇਰੇ ਪੈਨਲਿਸਟ ਬੈਠੇ ਨੇ ਬੜੇ ਸਾਰੇ ਸਮਝਦਾਰ ਨੇ ਬਹੁਤ ਜ਼ਿਆਦਾ ਜਾਣਦੇ ਸਭ ਕੁਝ ਜਾਣਦੇ ਨੇ ਲੇਕਿਨ ਮੈਂ ਇੱਕ ਜਿਹੜੀ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਹੜੇ ਐਸ ਆਈ ਟੀ ਦੇ ਮੈਂਬਰਸ ਨੇ ਉਹ ਹੁਣ ਤੱਕ ਉਹਨਾਂ ਦਾ ਟਰੈਕ ਰਿਕਾਰਡ ਇਹ ਹੈਗਾ ਕਿ ਸਾਰੇ ਬੜੇ ਅਪਰਾਈਟ ਆਫਿਸਰਸ ਨੇ ਕੁੰਵਰ ਵਿਜੇ ਪ੍ਰਤਾਪ ਬਾਰੇ ਤਾਂ ਮੈਂ ਜਿੰਨਾ ਵੀ ਤਾਰੀਫ ਕੀਤੀ ਜਾਵੇ ਥੋੜ੍ਹੀ ਹੈ ਕਿ ਸਾਰੇ ਕੋਈ ਮੇਰੇ ਖਿਆਲ ਉਹਦੇ 'ਚ ਕੋਈ ਨੁਕਸ ਨਹੀਂ ਕੱਢ ਸਕਦਾ ਪ੍ਰਮੋਦ ਕੁਮਾਰ ਵੀ ਇੱਦਾਂ ਨੇ ਸੋ ਅਜੇ ਉਹਨਾਂ ਦੇ ਬਾਰੇ ਕੁਝ ਕਹਿਣਾ ਕੋਈ ਫਾਈਨਲ ਵਰਡਿਕਟ ਨਹੀਂ ਸੁਣ ਲੈ ਨਹੀਂ ਤੁਸੀਂ ਜਿਹੜੀ ਗੱਲ ਮੈਂ ਤੁਹਾਡੀ ਗਲਤੀ ਆ ਰਿਹਾ ਤੁਹਾਡੀ ਗਲਤੀ ਆ ਰਿਹਾ ਪੂਰੀ ਗੱਲ ਤੁਸੀਂ ਇੱਕ ਗੱਲ ਕਹੀ ਹੈ ਕਿ ਇਹ ਐਸ ਆਈ ਟੀ ਤੇ ਕੋਈ ਸਵਾਲ ਨਹੀਂ ਪੁੱਛ ਸਕਦਾ ਠੀਕ ਹੈ ਤੁਹਾਡੀ ਗੱਲ ਨਾਲ ਮੈਂ ਇਤਵਾਗ ਰੱਖ ਕੇ ਤੁਰ ਪੈਣਾ ਕਿ फिर इनका मतलब जो कुंवर विजय प्रताप से उसे सवाल चुकया क्या सामने तस्वीर तुम तो देख रहे हो ये सवाल चुकया क्या तो कांग्रेस चुप क्यों नहीं कांग्रेस जवाब क्यों नहीं दे रही फिर हूँ मेरी गल पूरी कर लेने के कटो ना। सब तो पहली गल तो यह हैगी है अजे तक जरा सरदार प्रकाश सिंह बादल ने वो मुलजम जे नामजद नहीं हुए एस आई टी वालों ठीक है उन्होंने बतौर एज ए परसन जे कि थोड़े बहुत फैक्ट्स बारे जानकारी रख सकते बतौर चीफ मिनिस्टर बुलाया गया सबका चीफ मिनिस्टर सो जे उन्होंने कड़सी थोड़ी बहुत शो की है कोई मैं कोई माड़ी गल भी नहीं समझता है बिल्कुल नहीं समझता है क्योंकि जो मुलजम बन लगे जो कोई ट्रीटमेंट मुलजम बन तो बाद स्पैशल ट्रीटमेंट मिलती है फिर आप किंतु प्रतु भी कर सकते हैं अजय आप किसी भी एस आई टी जी कंडक्ट दे कोई किंतु नहीं करता बुलाओ अकाली दल ने जी चिट्ठी लिखी है तुम मान ली है कि अकाली दल ने जी गल कही है कि श्री कुंवर विजय प्रताप सिंह आई जी पी एस आई टी बाहर कड़न संबंधी आम का विषय ਇਹਦਾ ਮਤਲਬ ਸਰਕਾਰ ਨੇ ਉਹ ਐਡਮਿਟ ਕੀਤਾ ਨਹੀਂ ਦੇਖੋ ਨਾ ਤੁਸੀਂ ਉਹ ਐਡਮਿਟ ਕਰ ਰਹੇ ਹੋ ਨਾ ਤੁਸੀਂ ਇਹ ਐਡਮਿਟ ਕਰ ਰਹੇ ਹੋ ਤੁਸੀਂ ਗੱਲ ਪੂਰੀ ਨਾ ਕਰ ਦਿੰਦੇ ਗੱਲ ਇਹ ਹੈਗੀ ਐਡਮਿਟ ਕਰਨ ਦੀ ਗੱਲ ਨਹੀਂ ਹੈ ਜਾਂ ਡਿਨਾਈ ਕਰਨ ਦੀ ਗੱਲ ਨਹੀਂ ਹੈਗੀ ਹੈ ਇਸ ਜਿਹੜੇ ਐਸ ਆਈ ਟੀ ਦੇ ਮੈਂਬਰਸ ਨੇ ਉਹ ਖਾਸ ਕਰਕੇ ਜਿਹੜਾ ਇਹ ਕੁੰਵਰ ਵਿਜੇ ਪ੍ਰਤਾਪ ਜੀ ਨੇ ਇਹਨਾਂ ਬਾਰੇ ਮੈਂ ਦੁਬਾਰਾ ਫੇਰ ਕਹਿ ਰਿਹਾ ਇਹਨਾਂ ਦੀ ਆਪਰੇਟਨੈਸ ਬਾਰੇ ਇਹਨਾਂ ਦੀ ਜਿਹੜੀ ਹੈਗੀ ਓਨੈਸਟੀ ਬਾਰੇ ਕੋਈ ਸਵਾਲ ਯਾਨੀ ਕਪੈਸਿਟੀ ਬਾਰੇ ਵੀ ਕੰਪੀਟੈਂਸ ਬਾਰੇ ਵੀ ਕੱਲ ਨੂੰ ਅਗਰ ਬਾਦਲ ਸਾਹਿਬ ਡਰਦੇ ਇਸ ਗੱਲੋਂ ਨੇ ਤਾਂ ਇਤਰਾਜ਼ ਕਰ ਰਹੇ ਨੇ ਕਿ ਸਾਡੇ ਜਿਹੜੇ ਹੈਗੇ ਆ ਇਹ ਪੋਤੜੇ ਫਲੋਣਣਗੇ ਸਾਨੂੰ ਮੁਲਜ਼ਮ ਬਣਾਉਣਗੇ ਤੇ ਜੋ ਤੱਥ ਨੇ ਸਾਰੇ ਕੱਢ ਕੇ ਲੈ ਕੇ ਆਉਣਗੇ ਤਾਂ ਡਰਦੇ ਨੇ ਤਾਂ ਕਹਿੰਦੇ ਨੇ ਗੱਲ ਐਸ ਆਈ ਟੀ ਤੇ ਤੁਹਾਨੂੰ ਸਵਾਲ ਹੈਗਾ ਐਸ ਆਈ ਟੀ ਦੇ ਮੈਂਬਰਾਂ ਤੇ ਦੇਖੋ ਜੀ ਮੈਨੂੰ ਐਸ ਆਈ ਟੀ ਦੇ ਜਿਹੜੇ ਕੋਰ ਪ੍ਰਤਾਪ ਜੀ ਨੇ ਇੱਕ ਚੰਗੇ ਅਫਸਰ ਨੇ ਉਹਨਾਂ ਦੇ ਤੇ ਕੋਈ ਸਵਾਲ ਨਹੀਂ ਹੈ ਪਰ ਅੱਜ ਜਿਸ ਤਰ੍ਹਾਂ ਤੁਸੀਂ ਦੱਸਿਆ
कि फोन करके बुलाया गया ते तुसी नहीं देखिया असी दस्या तुसी नहीं देखिया नहीं मैं मुख्य प्रति ते रहो मनजिंदर सिंह सिद्धू तुसी ये गल इत्थे बैठ के कह रहे हो जिवें तुसी दस्या तस्वीरां सारे नूं देख रहा है सब कुछ होया सामने ताकतवर कौन है ताकतवर ए होवे ताकतवर प्रकाश सिंह बादल होण जां कैप्टन होवे मसला ए नहीं है मसला ए है कि सानू गुरु ग्रंथ साहिब दी जिहड़ी बेअदबी होई है उहदा लोकां नूं इंसाफ मिलना चाहीदा है पर जिद्दां इह मसले नूं लमकाया जा रहा है इहदे ते इस मुद्दे नूं इह जिहड़ा जिवें बरगाड़ी मोर्चा ही लगा होया उहदे उपर भी जिस दिन उत्थे सुखपाल सिंह खहरा ने इकट्ठ रख्या सी उस दिन भी इन्हां ने अकाली दल ते कांग्रेस ने अलग अलग अपनियां रैलियां जिहड़ियां उह कीतियां तां जो ਹਾਂਜੀ ਤੁਸੀਂ ਵੀ ਐਲਾਨ ਕੀਤਾ ਹੈ ਅਸੀਂ ਤਾਂ ਕੋਈ ਐਲਾਨ ਨਹੀਂ ਕੀਤਾ ਜੇ ਅਸੀਂ ਤਾਂ ਉੱਥੇ ਪਹੁੰਚੇ ਸੀ ਅਸੀਂ ਤਾਂ ਨਹੀਂ ਅਸੀਂ ਕੋਈ ਐਲਾਨ ਨਹੀਂ ਕੀਤਾ ਨਹੀਂ ਅਸੀਂ ਕੋਈ ਐਲਾਨ ਨਹੀਂ ਸੀ ਕੀਤਾ ਤੁਸੀਂ ਉੱਥੇ ਗਏ ਹੋ ਸਾਰੇ ਨਹੀਂ ਨਹੀਂ ਅਸੀਂ ਉੱਥੇ ਵੀ ਗਏ ਅਸੀਂ ਜਿਹੜਾ ਐਲਾਨ ਕੀਤਾ ਸੀ ਅਸੀਂ ਇਹ ਕੀਤਾ ਸੀ ਵੀ ਅਸੀਂ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਉਹ ਬੈਠਾਂਗੇ ਪਰ ਅਸੀਂ ਉਸ ਤੋਂ ਬਾਅਦ 'ਚ ਅਸੀਂ 6 ਤਰੀਕ ਨੂੰ ਉਹ ਇਕੱਠ ਕਰ ਲਿਆ ਸੀ ਉੱਥੇ ਬਾਹਰ ਬੈਠਣਾ ਸ਼ੁਰੂ ਕਰਤਾ ਸੀ ਅਤੇ 7 ਤਰੀਕ ਨੂੰ ਅਸੀਂ ਬਰਗਾੜੀ ਮੋਰਚੇ ਦੇ ਵਿੱਚ ਉੱਥੇ ਪਹੁੰਚੇ ਸੀ ਠੀਕ ਹੈ ਮਾਨ ਸਿੰਘ ਜੀ ਮੈਂ ਬ੍ਰੇਕ ਲੈਣਾ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਤੁਹਾਨੂੰ ਪੁੱਛਣਾ ਚਾਹੁੰਦਾ ਸਵਾਲ 40 ਮਿੰਟ ਇਹਨਾਂ ਨੇ ਕਿਹਾ ਇਹਨਾਂ ਨੂੰ ਜ਼ਿਆਦਾ ਪਤਾ ਕਿਉਂਕਿ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਬੜੇ ਅਸੀਂ ਸਾਫ਼ ਸਪਸ਼ਟ ਸ਼ਬਦਾਂ ਵਿੱਚ ਆਪਦੇ ਦਰਸ਼ਕਾਂ ਨੂੰ ਦੱਸਦੇ ਹਾਂ ਇਹਨਾਂ ਨੇ ਕਿਹਾ 40 ਮਿੰਟ ਅੰਦਰ ਉਹ ਰਹੇ ਆ 4 ਮੈਂਬਰੀ ਟੀਮ ਗਈ 2-4 ਸਵਾਲ ਉਹਨਾਂ ਨੇ ਕੀਤੇ ਦੇਖੋ ਜਿਹੜੇ ਜਿਹੜੇ ਆ ਕੁਐਸਚਨਿੰਗ ਹੈਗੀ ਉਹ ਕੁਐਸਚਨਰ ਪਹਿਲਾਂ ਹੀ ਤਿਆਰ ਕਰ ਲਿਆ ਜਾਂਦਾ ਨੰਬਰ 1 ਠੀਕ ਹੈ ਕਿ ਇਹ ਇਸ ਵਿਟਨੈਸ ਨੂੰ ਇੱਕ ਵਾਰ ਸਵਾਲ ਪੁੱਛੇ ਜਾਣਗੇ ਅਸੀਂ ਆਲਰੇਡੀ ਕੁਐਸਚਨਰ ਤਿਆਰ ਕਰਕੇ ਜਾਂਦੇ ਹਾਂ ਉਹੀ ਕੁਐਸਚਨ ਪੁੱਛਦੇ ਨੇ ਉਹਦੇ 'ਚ ਕੋਈ ਸਵਾਲ ਨਹੀਂ ਹੁੰਦਾ ਹੈਗਾ ਕਿ ਹੈੱਡ ਪੁੱਛ ਲਵੇ ਦੂਜਾ ਪੁੱਛ ਲਵੇ ਤੀਜਾ ਪੁੱਛ ਲਵੇ ਦੇਰ ਇਜ਼ ਨੋ ਪ੍ਰੋਬਲਮ ਇਨ ਦੈਟ ਬਿਲਕੁਲ ਹੀ ਨਹੀਂ ਹੈਗੀ ਉਹਦੇ 'ਚ ਕਿ ਚਾਹੇ ਉਹਨੂੰ ਪ੍ਰਬੋਧ ਕੁਮਾਰ ਨੇ ਪੁੱਛ ਲਿਆ ਚਾਹੇ ਕੰਵਰ ਵਿਜੈਪ ਨੇ ਪੁੱਛ ਲਿਆ ਕਿਉਂਕਿ ਉਹ ਆਲਰੇਡੀ ਕੁਐਸਚਨਰ SIT ਵੱਲੋਂ ਹੀ ਤਿਆਰ ਕੀਤਾ ਜਾਂਦਾ ਸਾਰੀ ਟੀਮ ਵੱਲੋਂ ਕਿ ਇਹ ਇਹ ਸਵਾਲ ਜਿਹੜੇ ਹੈਗੇ ਪੁੱਛੇ ਜਾਣੇ ਦੀਜ਼ ਆਰ ਦਾ ਕੁਐਸਚਨ ਵਿਚ ਆਰ ਰਿਲੇਟਡ ਟੂ ਦਾ ਇਨਵੈਸਟੀਗੇਸ਼ਨ ਐਂਡ ਐਂਡ ਇਸ ਮਾਮਲੇ 'ਚ ਇਹ ਤਾਂ ਨਹੀਂ ਸੀ ਪ੍ਰਬੋਧ ਕੁਮਾਰ ਦੇ ਵੱਖਰੇ ਸਵਾਲ ਸੀ ਕੁਮਰ ਵਿਜੇ ਦੇ ਵੱਖਰੇ ਨੋ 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 ਸੀ ਪਹਿਲੇ ਕਿਹਾ ਸੀ ਨਾ ਵੀ ਅਲੱਗ-ਅਲੱਗ ਵੀ ਹੋ ਸਕਦੇ ਇਹ ਇਹ ਵੈਰੀ ਰੇਅਰ ਕੁਐਸਚਨ ਹੈਗਾ ਵੈਰੀ ਰੇਅਰ ਇਹ ਜਿਹਾ ਹੁੰਦਾ ਹੈਗਾ ਕਿ ਜਦੋਂ ਕੋਈ SIT ਦਾ ਮੈਂਬਰ ਕੁਝ ਡਿਫਰ ਕਰ ਦਵੇ ਅਦਰਵਾਇਜ਼ ਨੈਵਰ ਦੇ ਡਿਫਰ ਸਾਰਾ ਹੋਮਵਰਕ ਕੀਤਾ ਹੁੰਦਾ ਜੀ ਸਾਰਾ ਪਹਿਲਾਂ ਹੀ ਆਲਰੇਡੀ ਤਿਆਰ ਕੀਤਾ ਹੁੰਦਾ ਐਦਾਂ ਨਹੀਂ ਬੁਲਾਇਆ ਜਾਂਦਾ ਫਿਰ ਇਹ ਦ੍ਰਿਸ਼ ਕਿਉਂ ਪੇਸ਼ ਕੀਤਾ ਗਿਆ ਹਾਂਜੀ ਇਹ ਦ੍ਰਿਸ਼ ਕਿਉਂ ਪੇਸ਼ ਕੀਤਾ ਗਿਆ ਵੀ ਕੁਮਰ ਵਿਜੇ ਪ੍ਰਤਾਪ ਦੀ ਬਜਾਏ ਪ੍ਰਬੋਧ ਕੁਮਾਰ ਉੱਥੇ ਹਾਜ਼ਰ ਹੋਣੇ ਚਾਹੀਦੇ ਇਹਦੇ ਵਿੱਚ ਕੋਈ ਇੱਥੀ ਵੱਡੀ ਗੱਲ ਨਹੀਂ ਸੀ ਕਿ ਸਿਰਫ ਇੱਕ ਉਹਨਾਂ ਨੇ ਆਪਣੀ ਈਗੋ ਦੀ ਖਾਤਰ ਕਿ ਨਹੀਂ ਜੀ ਹੈੱਡ ਆਵੇ ਹੈੱਡ ਆਵੇ ਦੈਟਸ ਆਲ ਅਦਰਵਾਇਜ਼ ਬਿਕਾਜ਼ ਦੋ ਸਮਨ ਵਰ ਸਾਈਨਡ ਬਾਈ ਪ੍ਰਬੋਧ ਕੁਮਾਰ ਐਂਡ ਹੀ ਟੁੱਕ ਦਿਸ ਐਕਸੈਪਸ਼ਨ ਕਿ ਇੱਕ ਹੋਰ ਛੋਟਾ ਬ੍ਰੇਕ ਲੈ ਲਈਏ ਅਦਰਵਾਇਜ਼ ਉਹੀ ਸਵਾਲ ਕੁਮਰ ਵਿਜੇ ਨੇ ਪੁੱਛਣੇ ਸੀ ਉਹੀ ਸਵਾਲ ਇਵਨ SSP ਨੇ ਵੀ ਪੁੱਛਣੇ ਸੀ ਉਹੀ ਸਵਾਲ ਉਹਨਾਂ ਨੇ ਪੁੱਛਣੇ ਸੀ ਠੀਕ ਹੈ ਇੱਕ ਛੋਟਾ ਹੋਰ ਬ੍ਰੇਕ ਲੈਣੇ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਧਾਰਾ 307 ਦੇ ਤਹਿਤ ਕਿਸੇ ਸਾਬਕਾ ਮੁੱਖ ਮੰਤਰੀ ਨੂੰ ਇੱਦਾਂ ਸਦਨਾ ਕਿ ਜਾਇਜ਼ ਹੈਗਾ ਇਹ ਵੀ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਸਵਾਲ ਪੁੱਛੇ ਹੈਗੇ ਆ ਪਰ ਇੱਕ ਸ਼ਬਦ ਜਿਹੜੇ ਉਹਨਾਂ ਨੇ ਕੁਝ ਵਰਤੇ ਹੈਗੇ ਆ ਕਿ ਯਾਦ ਇਹ ਯਾਦ ਵਾਲਾ ਸਵਾਲ ਆ ਜਿਹੜਾ ਉਹ ਯਾਦ ਕਿੰਨਾ ਰਹਿੰਦਾ ਹੈਗਾ ਕਿਉਂਕਿ 3 ਸਾਲ ਹੋ ਚੁੱਕੇ ਆ ਅਤੇ ਯਾਦਾਸ਼ ਕਿੰਨੀ ਰਹਿੰਦੀ ਹੈ ਅਤੇ SIT ਕੋਲ ਇੰਨੇ ਅਖਤਿਆਰ ਕਿੰਨੇ ਹੁੰਦੇ ਆ ਕਿ ਉਹ ਕਿਸ ਤਰੀਕੇ ਨਾਲ ਸਵਾਲ ਜਵਾਬ ਕਰਦੇ ਹੈਗੇ ਆ ਇਹ ਸਵਾਲ ਜਵਾਬ ਦੇ ਤਰੀਕਾ ਸਮਝਣਾ ਬਹੁਤ ਜ਼ਰੂਰੀ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜ਼ਰੂਰ ਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ SIT ਦੀ ਪੁੱਛਗਿੱਛ ਨੂੰ ਕਿਹੜਾ ਰੰਗ ਦਿੱਤਾ ਵਟਸਐਪ ਤੁਸੀਂ ਬਿਆਨ ਸੁਣ ਰਹੇ ਸੀਗੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜੋ ਬੇਅਦਬੀ ਤੇ ਉਹਨਾਂ ਨੇ ਗੱਲ ਕੀਤੀ ਉਹਨਾਂ ਨੇ ਕਿਹਾ ਬੇਅਦਬੀ ਤੇ ਯਾਦ ਨਹੀਂ ਤੇ ਮੈਨੂੰ ਇੰਨਾ ਯਾਦ ਨਹੀਂ ਉਹਨਾਂ ਨੇ ਦੋ ਸ਼ਬਦ ਹੀ ਵਰਤੇ ਹੈਗੇ ਅੱਗੇ ਪਿੱਛੇ ਇਸ ਦਾ ਮਤਲਬ ਕੀ ਹੈ ਤੇ SIT ਜਦੋਂ ਸਵਾਲ ਜਵਾਬ ਕਰਦੀ ਹੈ ਜਦੋਂ ਇਹੋ ਜਿਹਾ ਜਵਾਬ ਅੱਗੇ ਆਉਂਦਾ ਕਿ ਮੈਨੂੰ ਇੰਨਾ ਯਾਦ ਨਹੀਂ ਹੈਗਾ ਉਸ ਦੇ ਅੱਗੇ SIT ਕ੍ਰੋਸ ਕੁਐਸਚਨਿੰਗ ਕਰ ਸਕਦੀ ਹੈ ਜਾਂ ਨਹੀਂ ਜਿਹੜਾ ਇਹ ਇਹ ਜਿੱਥੋਂ ਤੱਕ ਇਸ ਗੱਲ ਦਾ ਸੰਬੰਧ ਹੈ ਨਾ ਕਿ ਜਿਹੜਾ ਵੀ ਕੋਈ ਵਿਟਨੈਸ ਹੈ ਮਤਲਬ ਇਹ ਹੈ ਕਿ ਉਹਨੇ ਜੋ ਉਹਦੇ ਕੋਲ ਜਾਣਕਾਰੀ ਹੈ ਉਹਨੂੰ ਸੱਦਣ ਦਾ ਜਾਂ ਸਮਨ ਕਰਨ ਦਾ ਜਿਹੜਾ ਅਲਟੀਮੇਟ ਪਰਪਸ ਇਹੀ ਹੈ ਕਿ ਮਕਸਦ ਇਹੀ ਹੈ ਕਿ ਜਿਹੜੇ ਵੀ ਇਸ ਵਿਸ਼ੇ ਦੇ ਸੰਬੰਧ ਦੇ ਵਿੱਚ ਉਹਦੇ ਕੋਲ ਜਾਣਕਾਰੀ ਹੈ ਉਹ ਜਾਣਕਾਰੀ ਉਹਦੇ ਕੋਲ ਲਈ ਜਾਵੇ ਅਤੇ ਅੱਗੇ ਉਹਨਾਂ ਦੇਖਣਾ ਹੁੰਦਾ ਕਿ ਕੀ ਇਹ ਜਾਣਕਾਰੀ ਇਸ ਇਨਵੈਸਟੀਗੇਸ਼ਨ ਦੇ ਨਾਲ ਉਹ ਰੈਲੇਵੈਂਟ ਆ ਸੰਬੰਧਿਤ ਹੈ ਜਾਂ ਨਹੀਂ ਹੈ ਇਹ SIT ਦਾ ਕੰਮ ਹੈ ਹਾਂ ਹੁਣ ਦੇਖੋ ਜੀ ਯਾਦਾਸ਼ ਤਾਂ ਜਿੱਥੋਂ ਆ ਗਿਆ ਵਾ ਹੁਣ CM ਸਾਹਿਬ ਨੇ ਇੰਨਾ ਚਿਰ ਰਹੇ ਨੇ ਉਮਰ ਦਾ ਵੀ ਤਕਾਜ਼ਾ ਵਾ ਜੇ ਉਹ ਕਹਿ ਵੀ ਦੇਣ ਤਾਂ ਮੰਨ ਸਕਦੇ ਆ ਵੀ ਜਾਇਜ਼ ਹੈ ਜਾਂ ਨਹੀਂ ਜਾਇਜ਼ ਹੈ ਇਹ ਤਾਂ SIT ਨੇ ਡਿਪੈਂਡ ਕਰਨਾ ਹਾਂ ਜਿਹੜੇ ਕੁਐਸਚਨੇਅਰ ਫਰੇਮ ਕੀਤਾ ਜਿਹੜਾ ਸਵਾਲਨਾਮਾ ਫਰੇਮ ਕੀਤਾ ਉਹਦੇ ਜਿਹੜੇ ਜਵਾਬ ਸਪੈਸੀਫਿਕ ਹੈ ਉੱਥੋਂ ਤੱਕ ਹੀ ਸੀਮਿਤ ਆ ਹਾਂ ਜੇ ਉਹਨਾਂ ਨੂੰ ਕੋਈ ਕਲੈਰੀਫਿਕੇਸ਼ਨ ਚਾਹੀਦੀ ਹੈ ਤਾਂ ਇਹਦੇ 'ਤੇ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈ ਕਿ ਉਹ ਇਸ ਤੋਂ ਥੋੜ੍ਹਾ ਬਹੁਤਾ ਬਾਹਰ ਨਹੀਂ ਜਾਂਦੇ ਇੱਕ ਜਵਾਬ ਆਇਆ ਜਵਾਬ ਲਿਖਿਆ ਗਿਆ ਤਾਂ ਉਹਨਾਂ ਕੋਲ ਫਿਰ ਵੀ ਇਹ ਪਾਵਰ ਹੈ ਕਿ ਉਹ ਇੱਕ ਸਬ ਕੁਐਸਚਨ
ਜਿਹੜਾ ਵਾ ਸਪੈਸੀਫਿਕਲੀ ਸਭ ਕੁਐਸਚਨ ਜਿਹੜਾ ਫਰੇਮ ਕਰ ਸਕਦੇ ਹੈ ਉਹਦੀ ਕਲੈਰੀਫਿਕੇਸ਼ਨ ਦੇ ਕੇ ਲਈ ਆਹ ਤੁਸੀਂ ਗੱਲ ਕਹੀ ਹੈ ਇਹਨੂੰ ਥੋੜ੍ਹਾ ਜਿਹਾ ਚਾਹੇ ਉਹਨਾਂ ਕੋਲੇ ਕੁਐਸਚਨਰ ਤਿਆਰ ਵਿੱਚ ਨਾ ਹੋਵੇ ਜਿਹੜਾ ਤਾਂ ਤਿਆਰ ਹੈ ਉਹ ਤਾਂ ਹੈ ਹੀ ਹੈ ਸਪਲੀਮੈਂਟਰੀ ਤਾਂ ਹੁੰਦੇ ਨੇ ਉਹਦੇ ਜਵਾਬ ਦਿੰਦੇ ਆ ਜਿਹੜਾ ਰਿਪਲਾਈ ਚੋਂ ਕੁਐਸਚਨ ਬਣ ਰਿਪਲਾਈ ਚੋਂ ਜਿਹੜਾ ਰਿਪਲਾਈ ਚੋਂ ਵੀ ਕੁਐਸਚਨ ਬਣ ਸਕਦੇ ਆ ਉਹ ਪੁੱਛ ਸਕਦੇ ਰਿਪਲਾਈ ਦੇ ਵਿੱਚੋਂ ਕੁਐਸਚਨ ਬਣ ਜਾਂਦਾ ਬਿਲਕੁਲ ਰਿਪਲਾਈ ਚੋਂ ਬਣ ਜਾਂਦਾ ਉਹਨਾਂ ਰਿਪਲਾਈ ਦਿੱਤਾ ਹੈ ਐਸਆਈਟੀ ਨੇ ਸਮਝਿਆ ਕਿ ਰਿਪਲਾਈ ਦੇ ਵਿੱਚੋਂ ਹੋਰ ਇਨਫੋਰਮੇਸ਼ਨ ਚਾਹੀਦੀ ਆ ਜਾਂ ਇਹਦੇ 'ਚ ਕਲੈਰਿਟੀ ਨਹੀਂ ਹੈ ਤਾਂ ਉਹਨਾਂ ਕੋਲ ਰਾਈਟ ਹੈ ਕਿ ਉਹ ਪੁੱਛ ਸਕਦੇ ਨੇ ਸਪਲੀਮੈਂਟਰੀ ਸਬ ਕੁਐਸਚਨ ਅੱਗੇ ਪੁੱਛ ਸਕਦੇ ਨੇ ਕਿ ਹਾਂ ਤੁਸੀਂ ਇਹਦੇ ਬਾਰੇ ਸਪਸ਼ਟ ਕਰੋ ਹਾਂ ਬਾਕੀ ਜਿਹੜੀ ਐਸਆਈਟੀ ਹੈ ਉਹ ਕੋਈ ਮਜਬੂਰ ਨਹੀਂ ਕਰ ਸਕਦੀ ਹੈ ਕਿ ਤੁਸੀਂ ਇਸ ਗੱਲ ਦੇ ਲਈ ਮਸਟ ਰਿਪਲਾਈ ਕਰਨਾ ਹੈ ਜਾਂ ਨਹੀਂ ਕਰਨਾ ਇਹ ਜਿਹੜਾ ਵਿਟਨੈਸ ਹੈ ਉਹਦੀ ਮਰਜ਼ੀ ਹੈ ਜੇ ਵਿਟਨੈਸ ਇਹ ਕਹਿ ਦੇਵੇ ਕਿ ਮੈਂ ਜਵਾਬ ਨਹੀਂ ਹੈ ਦੇਣਾ ਚਾਹੁੰਦਾ ਤੇ ਉਹਦਾ ਰਾਈਟ ਹੈ ਉਹ ਜਿਹੜੀ ਐਸਆਈਟੀ ਹੈ ਉਹ ਆਪਣੇ ਆਪ ਇਨਫਰੈਂਸ ਜਿਹੜਾ ਕੱਢੇਗੀ ਕਿ ਜੇ ਸਵਾਲ ਦਾ ਜਵਾਬ ਨਹੀਂ ਦਿੱਤਾ ਤੇ ਬਾਕੀ ਜਿਹੜਾ ਮਟੀਰੀਅਲ ਉਹਦੇ ਆਲੇ ਦੁਆਲੇ ਜਿਹੜਾ ਉਸ ਸਵਾਲ ਦੇ ਆਲੇ ਦੁਆਲੇ ਆ ਉਹ ਜਿਹੜਾ ਉਹਨਾਂ ਨੇ ਇਕੱਠਾ ਕੀਤਾ ਗੈਦਰ ਕੀਤਾ ਉਹਦੇ ਤੋਂ ਆਪਣੇ ਆਪ ਜਿਹੜਾ ਨਤੀਜਾ ਉਹ ਹਿਸਾਬ ਨਾਲ ਕੱਢਣਗੇ ਯੂ ਕਾਂਟ ਕੰਪੈਲ ਦੇ ਪਰਸਨ ਠੀਕ ਹੈ ਮਾਨ ਸਿੰਘ ਜੀ ਕੰਪੈਲ ਨਹੀਂ ਕੀਤਾ ਜਾ ਸਕਦਾਗਾ ਜਿਸ ਤਰੀਕੇ ਨਾਲ ਬਾਠ ਸਾਹਿਬ ਕਹਿ ਰਹੇ ਬਾਕੀ ਤੁਸੀਂ ਵੀ ਹੋਰ ਬਿਹਤਰ ਤਰੀਕੇ ਨਾਲ ਦੱਸ ਸਕਦੇ ਕਿਉਂਕਿ ਤੁਸੀਂ ਖੁਦ ਐਸਆਈਟੀ ਦੇ ਵਿੱਚ ਰਹੇ ਹੋ ਕਈ ਐਸਆਈਟੀ ਦੇ ਵਿੱਚ ਤੁਸੀਂ ਜਾਂਚ ਪੜਤਾਲ ਕੀਤੀ ਹੈ ਮਾਨ ਸਿੰਘ ਜੀ ਜਦੋਂ ਬਾਦਲ ਸਾਹਿਬ ਬਾਹਰ ਆ ਕੇ ਇਹ ਗੱਲ ਕਹਿਣ ਕਿ 2-4 ਉਹਨਾਂ ਨੇ ਸਵਾਲ ਕਰਨੇ ਸੀ ਕਰਕੇ ਚਲੇ ਗਏ ਇਹਦਾ ਮਤਲਬ ਉਹਨਾਂ ਦੀ ਬਾਦਲ ਸਾਹਿਬ ਦੀ ਗੱਲ ਨੂੰ ਮੰਨ ਲਿਆ ਜਾਵੇ ਨਹੀਂ ਇਹ ਤਾਂ ਬਾਦਲ ਸਾਹਿਬ ਦਾ ਰਾਈਟ ਹੈ ਉਹਨਾਂ ਨੇ ਕੀ ਕਿਹਾ ਅੰਦਰ ਉਹਨਾਂ ਨੇ ਕਿਹਾ ਜਵਾਬ ਦਿੱਤਾ ਬਾਹਰ ਕੀ ਕਿਹਾ ਹੁਣ ਉਸ ਇਹ ਤਾਂ ਬਾਦਲ ਸਾਹਿਬ ਨੂੰ ਪਤਾ ਵੀ ਅੰਦਰ ਕਿਆ ਸਵਾਲ ਪੁੱਛੇ ਗਏ ਜਾਂ ਐਸਆਈਟੀ ਨੂੰ ਪਤਾ ਹੈਗਾ ਜੇ ਬਾਦਲ ਸਾਹਿਬ ਆ ਕੇ ਬਾਹਰ ਕਹਿ ਦਿੰਦੇ ਨੇ ਜੀ ਮੈਨੂੰ ਤਾਂ 3-4 ਸਾਲ ਗੱਲਾਂ ਜੀਆਂ ਪੁੱਛੀਆਂ ਤੇ ਮੈਂ ਦੱਸ ਕੇ ਆ ਗਿਆ ਤੇ ਉਹ ਲੋਕਾਂ ਨੇ ਤੇ ਪ੍ਰੈਸ ਨੇ ਤਾਂ ਆਹੀ ਚੀਜ਼ ਬਿਲੀਵ ਕਰ ਲੈਣੀ ਹੈ ਨਾ ਹੁਣ ਨਾਉ ਅੰਦਰ ਵਟ ਕੁਐਸਚਨਸ ਵਰ ਪੁੱਟ ਟੂ ਹਿਮ ਐਂਡ ਵਟ ਆਨਸਰ ਹੀ ਕਿੰਤੇ ਬਿਲੀਵ ਕਰ ਗਿਆ ਦੈਟ ਇਜ਼ ਓਨਲੀ ਲਿਮਟ ਟੂ ਦਾ ਐਸਆਈਟੀ ਐਂਡ ਦਾ ਰਿਪੋਰਟ ਵਿਲ ਕਮ ਯੂ ਵਿਲ ਕਮ ਟੂ ਨੋ ਸਾਨੂੰ ਇੰਤਜ਼ਾਰ ਕਰਨਾ ਪਊਗਾ ਐਸਆਈਟੀ ਜਦੋਂ ਬੋਲੂਗੀ ਵੇਟ ਫਾਰ ਦੀ ਰਿਪੋਰਟ ਇਹਨਾਂ ਮੈਂ ਵੈਸੇ ਜੇ ਤੁਸੀਂ ਐਸਆਈਟੀ ਵਿੱਚ ਰਹੇ ਹੋ 2-4 ਸਵਾਲ ਕਰਕੇ ਵੀ ਬੰਦ ਕੀਤੀ ਜਾ ਸਕਦੀ ਹੈ ਐਸਆਈਟੀ ਦੇ ਵਿੱਚ ਕਈ ਵਾਰ ਤਾਂ ਲੰਮਾ ਇੱਕ ਸਵਾਲ 4 ਪੁੱਛਣ ਹੁੰਦੇ 10 ਵੀ ਪੁੱਛੇ ਜਾਂਦੇ ਨੇ ਕਿਉਂਕਿ ਜੇ ਕਿਸੇ ਬੰਦੇ ਨੂੰ ਫਾਰ ਐਗਜ਼ਾਮਪਲ ਕਹਿੰਦੇ ਆ ਵੀ ਤੂੰ ਉਸ ਦਿਨ ਕਿੱਥੇ ਸੀ ਉਹ ਕਹਿੰਦਾ ਜੀ ਮੈਂ ਇੱਥੇ ਨਹੀਂ ਸੀ ਫਿਰ ਤੂੰ ਕਿੱਥੇ ਸੀ ਕਿਵੇਂ ਗਿਆ ਸੀ ਦੇਰ ਆਰ ਸੋ ਮੈਨੀ ਲਿੰਕਸ ਐਸਆਈਟੀ ਦਾ ਮਤਲਬ ਹੁੰਦਾ ਤਫਤੀਸ਼ ਦਾ ਮਤਲਬ ਹੁੰਦਾ ਲਿੰਕ ਜੋੜਨਾ ਤੋ ਉਹ ਲਿੰਕ ਜੋੜਨ ਵਾਸਤੇ ਪਰਸਨ ਕੈਨ ਬੀ ਕੁਐਸਚਨ ਐਨੀਵਨ ਲੈਂਥੀ ਕੁਐਸਚਨ ਕੈਨ ਬੀ ਆਸਕਡ ਟੂ ਹਿਮ ਕੁਐਸਚਨ ਜੋ ਕੁਐਸਚਨ ਨਿਕਲ ਆਉਂਦਾ ਠੀਕ ਮੰਜੀ ਸਿੰਘ ਸਿੱਧੂ ਫਿਰ ਤਾਂ ਤੁਹਾਨੂੰ ਕੋਈ ਸ਼ੱਕ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਤੁਸੀਂ ਕਹਿ ਰਹੇ ਹੋ ਕਿ ਇਹ ਫਰੈਂਡਸ਼ਿਪ ਗੇਮ ਖੇਡਦੇ ਪਏ ਆ ਹੁਣ ਜੇ ਉਹਨਾਂ ਨੇ ਸਵਾਲ ਕੀਤੇ ਆ ਜੇ ਬਾਦਲ ਸਾਹਿਬ ਨੇ ਬਾਹਰ ਆ ਕੇ ਕਹਿ ਤਾ 2-4 ਸਵਾਲ ਕੀਤੇ ਆ ਤਾਂ ਤੁਸੀਂ ਉਸੇ ਨੂੰ ਮੰਨ ਕੇ ਹੀ ਸਿਆਸਤ ਕਰੋਗੇ ਤੁਸੀਂ ਕਹਿ ਦੋਗੇ ਐਸਆਈਟੀ ਐਵੇਂ ਕੰਮ ਕਰਦੀ ਪਈ ਆ ਨਹੀਂ ਮੈਂ ਐਸਆਈਟੀ ਤੇ ਕੋਈ ਪ੍ਰਸ਼ਨ ਨਹੀਂ ਚੁੱਕਿਆ ਮੈਂ ਇਹ ਕਹਿਣਾ ਚਾਹੁੰਦਾ ਕਿ ਕਿੰਨੀ ਕੁ ਵਾਰ ਤੇ ਕਿੰਨਾ ਕੁ ਚਿਰ ਤੁਸੀਂ ਕਿਉਂ ਨਹੀਂ ਸਮਾਬੰਦ ਕਰਦੇ ਕਿ ਅਸੀਂ ਇੰਨੀ ਦੇਰ ਤੱਕ ਜਿਹੜਾ ਇਹ ਪੂਰਾ ਮੁੱਦਾ ਹੈ ਇਹਨੂੰ ਸੁਲਝਾ ਲਾਂਗੇ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਉਹ ਜਿਹੜਾ ਉਹਦਾ ਜਿਹੜਾ ਇਨਸਾਫ ਹੈ ਉਹ ਲੋਕ ਸਿੱਖ ਸੰਗਤ ਨੂੰ ਮਿਲੂਗਾ ਅਤੇ ਅਸੀਂ ਆਈ ਵਾਰ ਵਿਧਾਨ ਸਭਾ ਦੇ ਵਿੱਚ ਵੀ ਅਕਾਲੀ ਦਲ ਪੇਸ਼ ਨਹੀਂ ਹੋਇਆ ਜੇ ਇਹ ਨਹੀਂ ਸੀ ਦੋਸ਼ੀ ਹੈਗੇ ਤਾਂ ਉੱਥੇ ਆਪਣਾ ਵਿਧਾਨ ਸਭਾ ਦੇ ਵਿੱਚ ਲਾਈਵ ਚੱਲਿਆ ਟੈਲੀਵਿਜ਼ਨਾਂ ਦੇ ਉੱਪਰ ਉੱਥੇ ਆ ਕੇ ਆਪਣਾ ਪੱਖ ਰੱਖਦੇ ਦੂਸਰੀ ਗੱਲ ਇਹ ਕਿ ਕੈਪਟਨ ਅਮਰਿੰਦਰ ਸਿੰਘ ਅਤੇ ਕਾਂਗਰਸ ਦੇ ਜਿੰਨੇ ਵੀ ਉੱਥੇ ਵਿਧਾਇਕ ਸੀ ਉਹਨਾਂ ਨੇ ਬੜੀ ਲੰਮਾ ਸਮਾਂ ਉੱਥੇ ਬੋਲਿਆ ਕਿ ਜੋ ਵੀ ਰਿਪੋਰਟ ਆਈ ਸੀ ਐਸਆਈਟੀ ਦੀ ਅਤੇ ਫਿਰ ਹੁਣ ਤੱਕ ਇਹਨਾਂ ਨੇ ਜਿਹੜੀ ਕਾਰਵਾਈ ਆ ਉਹ ਕਿਉਂ ਨਹੀਂ ਕੀਤੀ ਇਹ ਕਿੰਨਾ ਕੁ ਚਿਰ ਜਿਹੜੀ ਇਹ ਲੁਕਣ ਮਿੱਚੀ ਦੀ ਖੇਡ ਇਹਨਾਂ ਦੀ ਆਪਸੀ ਆ ਉਹ ਚੱਲਦੀ ਰਹੂਗੀ ਕਾਨੂੰ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ 'ਤੇ ਸਵਾਲ ਆ ਸੱਚੀ ਸਵਾਚ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਕਿ ਸਾਨੂੰ ਗਵਾਹ ਤੋਂ ਮੁਲਜ਼ਮ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤੁਸੀਂ ਉਸ ਦਾ ਤਾਂ ਸਿਆਸੀ ਜਵਾਬ ਦੇ ਦੋਗੇ ਤਾਂ ਮੇਰਾ ਸਵਾਲ ਇਹ ਹੈ ਕਿ ਕਾਨੂੰਨੀ ਸਵਾਲ ਮੈਂ ਤੁਹਾਨੂੰ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਕਾਨੂੰਨੀ ਨੁਕਤੇ ਬਹੁਤ ਚੰਗੀ ਤਰ੍ਹਾਂ ਸਮਝਦੇ ਹਾਂ ਐਸਆਈਟੀ ਜੋ ਸੰਮਨ ਕਰਦੀ ਹੈ ਅਕਸ਼ੇ ਕੁਮਾਰ ਨੂੰ ਕੀਤਾ ਸੰਮਨ ਸੁਖਬੀਰ ਸਿੰਘ ਬਾਦਲ ਨੂੰ ਸੰਮਨ ਕੀਤਾ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸੰਮਨ ਕੀਤਾ ਕਿ ਇਸ ਪੂਰੇ ਮਾਮਲੇ ਵਿੱਚ ਮੌਕੇ ਦੇ ਡੀਜੀਪੀ ਨੂੰ ਸੰਮਨ ਕਰਨਾ ਬਣਦਾ ਸੀ ਕਿ ਡੇਰਾ ਮੁਖੀ ਜਿਹਦੇ ਨਾਲ ਇਹ ਤਾਰ ਜੋੜੇ ਜਾ ਰਹੇ ਆ ਉਹਨੂੰ ਸੰਮਨ ਕਰਨਾ ਬਣਦਾ ਸੀ ਐਂਡ ਹੋ ਗਿਆ ਜੀ ਇਹ ਤਾਂ ਪ੍ਰੋਸੈਸ ਚੱਲ ਰਹੀ ਹੈ ਜੀ ਹੁਣ ਬਾਦਲ ਸਾਹਿਬ ਨੂੰ ਇੱਕ ਵਾਰੀ ਬੁਲਾ ਕੇ ਥੋੜੀ ਕਦਮ ਮੁੱਕ ਗਈ ਹੈ ਦੁਬਾਰਾ ਵੀ ਬੁਲਾ ਸਕਦੇ ਨੇ ਦੁਬਾਰਾ ਸੰਮਨ ਕਰ ਸਕਦੇ ਬਿਲਕੁਲ ਕਰ ਸਕਦੇ ਜਿੰਨੀ ਵਾਰ ਮਰਜ਼ੀ ਕਰ ਸਕਦੇ ਹੈ ਬਤੌਰ ਮੁਲਜ਼ਮ ਵੀ ਕਰ ਸਕਦੇ ਹੈ ਕਸਟੋਡੀਅਲ ਇੰਟਰੋਗੇਸ਼ਨ ਵੀ ਹੋ ਸਕਦੀ ਹੈ ਕੁਝ ਵੀ ਕਰ ਸਕਦਾ ਐਸਆਈਟੀ ਦੇ ਕਿਸੇ ਦਾ ਅਜੇ ਤਾਂ ਐਸਆਈਟੀ ਕੋਲ ਇੰਨੇ ਅਖਤਿਆਰ ਹੁੰਦੇ ਬਿਲਕੁਲ ਸਾਰੇ ਅਖਤਿਆਰ ਨੇ ਉਹਦੇ ਕੋਲ ਬੈਠੇ ਬਾਦਲ ਸਾਹਿਬ ਪੁੱਛ ਲਓ ਇਹਨਾਂ ਨੂੰ ਕਸਟੋਡੀਅਲ ਇੰਟਰੋਗੇਸ਼ਨ ਓਨਲੀ ਆਫਟਰ ਐਫਆਈਆਰ ਜਿਸ ਤੇ ਤੁਸੀਂ ਦੇਖੋ ਮੈਨੂੰ ਤੁਸੀਂ ਲਾਈਟ ਸਾਈਡ ਨਾਲ ਲਿਓ ਜਿਵੇਂ ਸੀਆਰਪੀਸੀ ਦਾ ਬਾਦਸ਼ਾਹ ਦੱਸਿਆ ਹੈ ਕਿ ਬੱਚੇ ਨੂੰ 15 ਸਾਲ ਦੇ ਜਾਂ 65 ਸਾਲ ਦੇ ਬਜ਼ੁਰਗ ਨੂੰ ਇਹਦੇ 'ਚ ਇੱਕ ਹੋਰ ਵੀ ਹੈਗਾ ਜਿਹੜਾ ਮੈਂਟਲੀ ਡਿਸੇਬਲਡ ਹੈ ਨਾ ਜੀ ਉਹਨੂੰ ਵੀ ਨਹੀਂ ਬੁਲਾ ਸਕਦੇ ਹੈਗੇ ਤੇ ਬਾਦਲ ਸਾਹਿਬ ਨੂੰ ਲੱਗਦਾ ਉਹਨਾਂ ਕਿਤੇ ਕਹਿ ਲੈਣ ਕਿ ਮੈਂ ਤਾਂ ਡਿਸੇਬਲਡ ਹੈ ਜੀ ਮੈਂ ਤਾਂ ਮੈਨੂੰ ਕੁਛ ਨਹੀਂ ਪਤਾ ਕੀ ਹੋਇਆ ਸੀਗਾ ਜੋ ਅੱਜ ਕਹਿ ਰਹੀ ਸੀ ਮੈਨੂੰ ਯਾਦ ਨਹੀਂ ਹੈ ਜੀ ਉਹ ਇਹ ਡਿਫੈਂਸ ਵੀ ਲੈ
ਸੋ ਬਾਦਲ ਸਾਹਿਬ ਜੋ ਗੱਲਾਂ ਕਰ ਰਹੇ ਹੈ ਜੋ ਡੀਜੀ ਸਾਹਿਬ ਨੇ ਕਿਹਾ ਹੈ ਵੀ ਅੰਦਰ ਜੋ ਗੱਲ ਹੋਈ ਹੈ ਉਹ ਨਹੀਂ ਦੱਸਣਗੇ ਕਦੇ ਨਹੀਂ ਦੱਸਣਗੇ ਅੰਦਰ ਗੱਲ ਕੀ ਹੈ ਇਹ ਗੱਲ ਮਿਲਣੀ ਨਹੀਂ ਕਿਸੇ ਨੇ ਸਰ ਜੋ ਸਾਹਿਬ ਨਹੀਂ ਮਿਲਣੀ ਮੈਂ ਚੱਲਣਾ ਵੀ ਹੈ ਸਰ ਜੋ ਸਾਹਿਬ ਨਹੀਂ ਦੱਸ ਦੋ ਸਰ ਜੋ ਸਾਹਿਬ ਨਹੀਂ ਮੈਂ ਇੱਕ ਮਿੰਟ ਜਵਾਬ ਦੇ ਲਾਂ ਜਿਹੜਾ ਸਹਿਜ ਸਾਹਿਬ ਨੇ ਸਵਾਲ ਕੀਤਾ ਹੈਗਾ ਇਹਦਾ ਜਵਾਬ ਦੇਣਾ ਚਾਹੁੰਦੇ ਤੁਸੀਂ ਬਿਲਕੁਲ ਦੇਖੋ ਪਹਿਲਾਂ ਸਾਡੇ ਕੋਲ ਬੜੇ ਦੋ ਵਕੀਲ ਸਾਹਿਬ ਬੈਠੇ ਆ ਐਕਸ ਅਫਸਰ ਵੀ ਬੈਠੇ ਆ ਇਹ ਇਹਨਾਂ ਨੇ ਜਦੋਂ ਨੋਟਿਸ ਕੀਤਾ ਸੀ ਠੀਕ ਹੈ ਅਫਸਰਾਂ ਨੇ ਬੜੇ ਇੰਟੈਲੀਜੈਂਟ ਅਫਸਰ ਲੱਗੇ ਆ ਫਿਰ ਆਪਣਾ ਜਦੋਂ ਇਹਨਾਂ ਨੇ ਨੋਟਿਸ ਕੱਢਿਆ ਉਹ ਸਦਨ ਦਾ ਪ੍ਰੋਸੈਸ ਹੀ ਇਹਨਾਂ ਦਾ ਗਲਤ ਸੀਗਾ ਫਿਰ ਉਹਨੂੰ ਮੰਨ ਵੀ ਲਿਆ ਵੀ ਗਲਤ ਹੋਇਆ ਉਹ ਆਪ ਨੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਇਹਨਾਂ ਜਦੋਂ ਕੀਤਾ ਜਦੋਂ ਅਗਲੇ ਦਿਨ ਮੀਡੀਆ 'ਚ ਆ ਗਿਆ ਵੀ ਸਮਣੀ ਗਲਤ ਹੋਈ ਆ ਇਹਨਾਂ ਨੇ ਆਪ ਆਫਰ ਕੀਤੀ ਵੀ ਦੱਸੋ ਕਿੱਥੇ ਆਫਰ ਕੀਤੀ ਆ ਫਿਰ ਤੁਹਾਡੀ ਮੰਨ ਲਈ ਨਾ ਨਾ ਦੇਖੋ ਗੱਲ ਇਹ ਆ ਵੀ ਇਹ ਆਪਣੀ ਗੱਲ ਨੂੰ ਮੰਨਣਾ ਉਹਨਾਂ ਨੇ ਮੰਨ ਲਈ ਵੀ ਵਾਕਈ ਕਿਤੇ ਨਾ ਕਿਤੇ ਸਾਡੇ ਕੋਲ ਕਾਨੂੰਨੀ ਗਲਤੀ ਹੋਈ ਆ ਅਫਸਰਾਂ ਕੋਲ ਗੱਲ ਮੰਨੀ ਪਈ ਉਹਨਾਂ ਮੰਨੀ ਵੀ ਆ ਫਿਰ ਉਹਨੇ ਉਸ ਚੀਜ਼ ਤੇ ਜਾ ਕੇ ਉਸ ਗੱਲ ਤੇ ਮਤਲਬ ਉਹ ਉਹਨਾਂ ਨੇ ਆਪਣੀ ਇਸ ਗੱਲ ਨੂੰ ਕਿਹਾ ਵੀ ਤੁਸੀਂ ਆਪਣੀ ਜਗ੍ਹਾ ਦੇ ਦਿਓ ਅਸੀਂ ਤੁਹਾਡੇ ਕੋਲ ਜਿੱਥੋਂ ਉੱਥੇ ਪੁੱਛਗਿੱਛ ਕਰਨ ਨੂੰ ਤਿਆਰ ਹਾਂ ਉਹ ਫਿਰ ਉਹਨਾਂ ਨੇ ਕਿਹਾ ਵੀ ਠੀਕ ਆ ਤੁਸੀਂ ਕਾਨੂੰਨੀ ਭਾਵੇਂ ਗਲਤੀ ਕੀਤੀ ਪਰ ਫਿਰ ਵੀ ਮੈਂ ਤੁਹਾਨੂੰ ਸਹਿਯੋਗ ਕਰਨ ਨੂੰ ਤਿਆਰ ਹਾਂ ਤੇ ਆਪਣਾ ਸਹਿਯੋਗ ਕਰਨਾ ਇਹ ਕੋਈ ਅਹਿਸਾਨ ਨਹੀਂ ਕਿਤਾ ਸਹਿਯੋਗ ਕਰਕੇ ਉਹਨੇ ਆ ਪੁੱਛੋ ਬਾੜ ਸਾਹਿਬ ਨੂੰ ਬਾਉਂਡ ਆ ਇਹ ਬਾਉਂਡ ਹੈ ਉਹ ਕਾਨੂੰਨ ਦਾ ਆਉਣਾ ਪੈਣਾ ਉਹਨੂੰ ਆਉਣਾ ਹੀ ਪੈਣਾ ਆਉਣਾ ਹੀ ਪੈਣਾ ਇਹ ਕੋਈ ਅਹਿਸਾਨ ਨਹੀਂ ਕੀਤਾ ਸਾਈਟ ਤੇ ਉਹਨੇ ਆ ਕੇ ਅਹਿਸਾਨ ਨਹੀਂ ਕੀਤਾ ਤਾਂ ਗਏ ਨਹੀਂ ਪੁੱਛਗਿੱਛ ਹੋ ਗਈ ਅਗਰ ਮੁਲਜ਼ਮ ਨਾਮਜ਼ਦ ਹੋ ਗਿਆ ਫਿਰ ਕਸਟੋਡੀਅਨ ਕਰ ਕੇ ਸਭ ਬੜੇ ਚਿਰ ਤੋਂ ਲੱਗੇ ਹੋਏ ਜੀ 2 ਸਾਲ ਹੋ ਗਏ ਕੇਪੀ ਸਿੰਘ ਜੀ ਕਾਲੇ ਐ ਦੰਦ ਜੇ ਮਾਰਦੇ ਆ ਬਾਈ ਸਾਹਿਬ ਦਾ ਸੋਹਣੇ ਸਾਹਿਬ ਜੀ ਕਾਲੇ ਐ ਇੱਕ ਮਿੰਟ ਬਸ ਕੇ ਆਮ ਆਦਮੀ ਪਾਰਟੀ ਸਟੇਟਮੈਂਟ ਲੈ ਲਈ ਕੇਪੀ ਜੀ ਕੇਪੀ ਜੀ ਇਹ 2 ਸਾਲ ਹੋ ਗਏ ਰੋਲਾ ਪਾ ਕੇ ਮਾਰੋ ਐਵੇਂ ਚੀਕਾਂ ਦੀ ਵਿਧਾਨ ਸਭਾ ਚੀਕਾਂ ਮਾਰ ਮਾਰ ਓਏ ਸਾਹ ਨਾ ਕਰੋ 50 ਰੁਪਏ ਦੇ ਪੈਸੇ ਤੇ ਪੇਸ਼ ਹੋ ਗਏ ਸਾਹ ਕਰ ਦੇਣਾ ਸਾਰੇ ਪਖਾਨੇ ਕਰ ਦੇ ਇੱਕ ਮਿੰਟ ਦਿਓ ਅੰਦਰ ਇੱਕ ਮਿੰਟ ਦਿੰਦੇ ਕਿਉਂ ਨਹੀਂ ਇੱਕ ਮਿੰਟ ਕੋਈ ਗੱਲਾਂ ਸੁਣ ਇੱਕ ਮਿੰਟ ਤੁਸੀਂ ਆਪਸ ਦੇ ਵਿੱਚ ਸਿਆਸੀ ਵਾਰ ਪਲਟਵਾਰ ਕਰਦੇ ਪਏ ਹੋ ਆਮ ਜਨਤਾ ਸਿੱਧੂ ਇੱਕ ਮਿੰਟ ਰੁਕੋ ਆਮ ਆਦਮੀ ਪਾਰਟੀ ਨੂੰ ਵਕਤ ਦੇਣਾ ਦੋਵਾਂ ਸਾਥੀਆਂ ਨੂੰ ਪੜਾਈ ਪਈ ਦੋਵਾਂ ਸਾਥੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਬਾਰੇ ਲੋਕ ਜਾਣਦੇ ਨੇ ਚਾਹੇ ਤੁਸੀਂ ਹੁਣ ਉਹਨਾਂ ਦੇ ਸਾਹਮਣੇ ਇੱਥੇ ਲੜੀ ਜਾਵੋ ਗੱਲ ਤੁਹਾਡੇ ਇਦਾਂ ਦੀ ਬਹਿਸ ਕਰਨ ਦੀ ਨਹੀਂ ਹੈ ਗੱਲ ਇਹ ਹੈ ਤੁਸੀਂ ਸਖਤਾ ਦੱਸੋ ਕਿ ਇਨਸਾਫ ਕਦੋਂ ਦੇਵੋਗੇ ਇਹ ਤਾਂ ਤੁਸੀਂ ਬੜੀ ਦੇਰ ਦਾ ਵਿਧਾਨ ਸਭਾ ਦੇ ਵਿੱਚ ਵੀ ਆਪਸੀ ਵਿੱਚ ਲੜਦੇ ਹੋ ਹੈਗੇ ਤੁਸੀਂ ਇਕੱਠੇ ਹੋ ਸੋ ਇਹਨਾਂ ਦੀ ਇਕੱਠੇ ਹੈ ਇਹ ਹਾਂਜੀ ਮਾਨ ਸਿੰਘ ਤੁਸੀਂ ਕੁਝ ਕਹਿਣਾ ਚਾਹ ਰਹੇ ਸੀ ਨਹੀਂ ਤੁਸੀਂ ਜਿਹੜੀ ਗੱਲ ਇਹ ਕਹਿ ਰਿਹਾ ਹੈ ਨਾ ਕਿ ਜੀ ਉਹਦੀ ਸਮਨਿੰਗ ਗਲਤ ਸੀ ਇਹ ਤੇ ਟੋਟਲੀ ਰੋਂਗ ਐਸਆਈਟੀ ਇਜ਼ ਆਥੋਰਾਈਜ਼ਡ ਟੂ ਕਾਲ ਏ ਪਰਸਨ ਐਟ ਐਨੀ ਪਲੇਸ ਉਹ ਸਿਰਫ ਪਲੇਸ ਇਸ ਕਰਕੇ ਚੇਂਜ ਕੀਤੀ ਗਈ ਕਿ ਉਹਨਾਂ ਦੀ ਏਜ ਨੂੰ ਔਰ ਉਹਨਾਂ ਦੀ ਇਸ ਵੇਲੇ ਬਿਰਧ ਅਵਸਥਾ ਨੂੰ ਐਕਸ ਚੀਫ ਮਿਨਿਸਟਰ ਹੋਣ ਕਰਕੇ ਉਹਨਾਂ ਨੂੰ ਇਹ ਪ੍ਰੈਫਰੈਂਸ ਦਿੱਤੀ ਗਈ ਅਦਰਵਾਇਜ਼ ਦਿਸ ਇਜ਼ ਨਾਟ ਗਲਤ ਮਾਨ ਐਸਆਈਟੀ ਇਜ਼ ਨਾਟ ਸੇਇੰਗ ਟੂ ਕਾਲ ਏ ਪਰਸਨ ਐਨੀ ਪਲੇਸ ਪ੍ਰੋਸੀਜਰ ਹੈ ਪ੍ਰੋਸੀਜਰ ਇਹ ਹੈਗਾ ਪ੍ਰੋਸੀਜਰ ਕੋਈ ਸੀਆਰਪੀਸੀ ਜੇ ਲੇਟ ਡਾਊਨ ਨਹੀਂ ਹੈਗਾ ਕਿ ਕਿਹੜੀ ਥਾਂ ਜਾਓਗੇ ਕਿੱਥੇ ਜਾਓਗੇ ਕਿੱਥੇ ਜਾਓਗੇ ਇਹ ਡਿਸਕ੍ਰਿਪਸ਼ਨ ਡਿਸਕ੍ਰਿਪਸ਼ਨ ਐਕਸੈਪਸ਼ਨ ਹੈ ਜੀ ਐਕਸੈਪਸ਼ਨ ਜੀ ਦੇਖੋ ਇੱਕ ਕਲੀਅਰ ਗੱਲ ਸੁਣੋ ਡਿਸਕ੍ਰਿਪਸ਼ਨ ਇਜ਼ ਓਨਲੀ ਫਾਰ ਲੇਡੀਜ਼ ਐਂਡ ਚਾਈਲਡ ਬਿਲੋਂਗ 16 ਇਅਰਸ ਇਸੇ ਕਰਕੇ ਇਹ ਕੋਈ ਡਿਸਕ੍ਰਿਪਸ਼ਨ ਨਹੀਂ ਹੈਗੀ ਸਿਰਫ ਉਹਨਾਂ ਦਾ ਲਿਹਾਜ਼ ਕਰਕੇ ਕਿ ਉਹ ਇੱਕ ਚੀਫ ਮਿਨਿਸਟਰ 65 ਸਾਲ 70 ਸਾਲ ਦੇ ਸੀਨੀਅਰ ਸਿਟੀਜ਼ਨ ਤਾਂ ਉਹਨਾਂ ਨੂੰ ਇੱਕ ਚੀਜ਼ ਇਹ ਇਹ ਕਾਹਨ ਨੂੰ ਦਵਾਰੇ ਆ ਜਿਹੜੀ ਹੁਣ ਸੁਭੀਰ ਸਿੰਘ ਬਾਦਲ ਨੂੰ ਸਮਣੀਗਾ ਐਂਡ ਹੀ ਇਜ਼ ਨਾਟ ਐਨ ਅਜੇ ਹੀ ਇਜ਼ ਨਾਟ ਐਨ ਅਕਿਊਜ਼ਡ ਹੀ ਇਜ਼ ਕਾਲਡ ਐਜ਼ ਅ ਵਿਟਨੈਸ ਤੁਸੀਂ ਇਹ ਕਹਿ ਰਹੇ ਹੋ ਪ੍ਰੋਸੀਜਰ 'ਚ ਦਿੱਕਤ ਹੈਗੀ ਸੀ ਥੋੜੀ ਕੋਈ ਦਿੱਕਤ ਨਹੀਂ ਸੀ ਕੋਈ ਪ੍ਰੋਸੀਜਰ 'ਚ ਦਿੱਕਤ ਹੈ ਹੀ ਨਹੀਂ ਕੋਈ ਦਿੱਕਤ ਨਹੀਂ ਹੈਗੀ ਅਗਰ ਉਹ ਚਾਹੁੰਦੇ ਅਗਰ ਇਹ ਸਿਰਫ ਇੱਕ ਉਹਨਾਂ ਦੀ ਉਮਰ ਦਾ ਤੇ ਇੱਕ ਚੀਫ ਲਿਹਾਜ਼ ਕੀਤਾ ਲਿਹਾਜ਼ ਕਰਕੇ ਚੇਂਜ ਕਰ ਦਿੱਤਾ ਨਹੀਂ ਜੀ 160 ਸੈਕਸ਼ਨ ਜਿਹੜਾ ਉਹਦਾ ਸੈਕੰਡ ਪੈਰੇ ਦੇ ਵਿੱਚ ਇਹ ਕਲੀਅਰਲੀ ਲਿਖਿਆ ਹੋਇਆ ਕਿ ਐਕਸੈਪਸ਼ਨ ਜਿਹੜੀ ਆ ਬਾਕੀ ਉਹਨੂੰ ਜਿੱਥੇ ਇਹ ਹਵਾਲਾ ਵੀ ਦਿੱਤਾ ਇਹਨਾਂ ਨੇ ਵੀ ਇਹੀ ਹਵਾਲਾ ਦੇ ਥੋੜਾ ਠੀਕ ਹੈ 15 ਸਾਲ ਤੋਂ ਜਿਹੜੀ ਔਰਤ ਜਿਹੜੀ ਥੱਲੇ ਆ ਜਾਂ 65 ਸਾਲ ਤੋਂ ਉੱਪਰ ਹੈ ਜਾਂ ਠੀਕ ਹੈ ਇੱਕ ਛੋਟਾ ਬ੍ਰੇਕ ਲੈਣਾ ਉਹਨਾਂ ਦੇ ਘਰ ਜਾ ਕੇ ਪੁੱਛਣਾ ਹਾਂ ਉਹਨਾਂ ਦੇ ਘਰ ਜਾ ਕੇ ਪੁੱਛਣਾ ਉਹਨਾਂ ਦੇ ਘਰ ਜਾ ਕੇ ਪੁੱਛਣਾ ਠੀਕ ਹੈ ਮੈਂ ਛੋਟਾ ਜਿਹਾ ਬ੍ਰੇਕ ਲੈਣਾ ਇੱਕ ਛੋਟਾ ਜਿਹਾ ਬ੍ਰੇਕ ਲੈਣਾ ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਹੁਤ ਵਾਰੇ ਗੱਲ ਕਹਿੰਦੇ ਆ ਕਿ ਪੰਜਾਬ ਦੀ ਹਾਰਮੋਨੀ ਨੂੰ ਖਤਰਾ ਹੋ ਜਾਂਦਾ ਹੈਗਾ ਪਰ ਜਦੋਂ ਅੱਜ ਉਹਨਾਂ ਨੇ ਇਹ ਬਿਆਨ ਦਿੱਤੇ ਹੈਗੇ ਉਹ ਸਭ ਦੇ ਵਿਚਾਲੇ ਉਹਨਾਂ ਨੇ ਇੱਕ ਗੱਲ ਬੜੀ ਮਹੱਤਵਪੂਰਨ ਕਹੀ ਹੈ ਕਿਤੇ ਪੰਜਾਬ ਨਾ ਗਵਾ ਦਈਏ ਇਸ ਖੇਡ ਦੇ ਵਿੱਚ ਬ੍ਰੇਕ ਤੋਂ ਵਾਪਸ ਆ ਕੇ ਉਹ ਬਿਆਨ ਵੀ ਸੁਣਾਵਾਂਗੇ ਉਸ ਤੋਂ ਬਾਅਦ ਕਮੈਂਟ ਵੀ ਲਵਾਂਗੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਐਸ ਆਈ ਟੀ ਦੀ ਪੁੱਛਗਿੱਛ ਨੂੰ ਕਿਹੜਾ ਰੰਗ ਦਿੱਤਾ ਅਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਕਸਰ ਇਹ ਗੱਲ ਕਹਿੰਦੇ ਹੈਗੇ ਆ ਕਿ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਖਤਰਾ ਹੈਗਾ ਸਭ ਤੋਂ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਉਹ ਬਿਆਨ ਸੁਣ ਲਈਏ ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਕਿਤੇ ਪੰਜਾਬ ਨਾ ਗਵਾ ਦਈਏ ਅੱਜ ਪੰਜਾਬ 'ਚ ਸਿੱਧੀ ਦੋ ਤਰ੍ਹਾਂ ਦੀ ਲੜਾਈ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਅਮਨ ਪਸੰਦ
ਤੇ ਕਾਂਗਰਸ ਵਾਲੇ ਤੇ ਮਿਲ ਕੇ ਮੈਂ ਉਹਨਾਂ ਨੂੰ ਵੀ ਆਖਿਆ ਵੀ ਖੇਡ ਖੇਡ ਰਹੇ ਹੈ ਤੁਸੀਂ ਇਸ ਖੇਡ 'ਚ ਨਾ ਅੱਗੇ ਤੁਹਾਡਾ ਵੀ ਨੁਕਸਾਨ ਹੋਇਆ ਕਾਂਗਰਸੀਆਂ ਦਾ ਵੀ ਹੋਇਆ ਸਾਡਾ ਵੀ ਹੋਇਆ ਇਹ ਖੇਡ ਖੇਡਦੇ ਖੇਡਦੇ ਕਿਤੇ ਅਸੀਂ ਪੰਜਾਬ ਨੂੰ ਨਾ ਗੁਆ ਬੈਠੀ ਸਹਿ ਸਾਹਿਬ ਤੁਹਾਡਾ ਕਮੈਂਟ ਚਾਹੀਦਾ ਦੇਖੋ ਜਦੋਂ ਵੀ ਅਕਾਲੀ ਦਲ ਸੱਤਾ ਤੋਂ ਬਾਹਰ ਹੁੰਦਾ ਜੀ ਉਹ ਦੋ ਗੱਲਾਂ ਕਰਦਾ ਕਿ ਪੰਥ ਖਤਰੇ 'ਚ ਹੈ ਚੰਡੀਗੜ੍ਹ ਪੰਜਾਬ ਨੂੰ ਨਹੀਂ ਆਇਆ ਹੈਗਾ ਅਤੇ ਹੁਣ ਬਾਅਦ ਥੋੜ੍ਹੇ ਸਾਹਿਬ ਥੋੜ੍ਹੇ ਹੋਰ ਗਾਂਹ ਚੱਲੇ ਗਏ ਨੇ ਜੀ ਉਹ ਕਹਿੰਦੇ ਨੇ ਕਿ ਪਤਾ ਨਹੀਂ ਕੀ ਹੋ ਜਾਏਗਾ ਜਦੋਂ ਉਹਨਾਂ 'ਤੇ ਹੁਣ ਸਿਕੰਜਾ ਜਿਵੇਂ ਕੱਸ ਹੋ ਰਿਹਾ ਉਹਨਾਂ 'ਤੇ ਇਹ ਤਾਂ ਪੋਲੀਟੀਕਲ ਬਿਆਨ ਹੈ ਸਿਕੰਜਾ ਜਿਵੇਂ ਕੱਸ ਹੋ ਰਿਹਾ ਇਹ ਪੋਲੀਟੀਕਲ ਬਿਆਨ ਹੈ ਸਵੈਸਰ ਤੇ ਬਾਦਲ ਸਾਹਿਬ ਕੀ ਕਰ ਰਹੇ ਪੋਲੀਟੀਕਲ ਬਿਆਨ ਦੇ ਰਹੇ ਹੋ ਇਹ ਪੋਲੀਟੀਕਲ ਬਿਆਨ ਹੈ ਪੰਜਾਬ ਨੂੰ ਕੋਈ ਖਤਰਾ ਨਹੀਂ ਨਾ ਕੋਈ ਖਤਰਾ ਨਹੀਂ ਪੰਜਾਬ ਪੰਜਾਬ ਜਿਹੜੇ ਅਲਰਟ ਜਾਰੀ ਹੋ ਰਿਹਾ ਉਹ ਐਵੇਂ ਹੋ ਰਿਹਾ ਅਲਰਟ ਤਾਂ ਦੇਖੋ ਜਿਹੜੀ ਪਾਕਿਸਤਾਨ ਵਾਲੀ ਗੱਲ ਆ ਰਹੀ ਉਸ ਤੇ ਅਲਰਟ ਹੋ ਰਿਹਾ ਉਸ ਤੋਂ ਕਿ ਪਾਕਿਸਤਾਨ ਬਾਦਲ ਸਾਹਿਬ ਦੀ ਇਸ ਗੱਲ ਵਿੱਚ ਕੋਈ ਵਜ੍ਹਾ ਨਹੀਂ ਹੈਗਾ ਬਾਦਲ ਸਾਹਿਬ ਤਾਂ ਐਵੇਂ ਕੀ ਬਾਦਲ ਕੀ ਉਹਦੇ ਜੇ ਸਾਰੇ ਪੰਜਾਬ ਦੇ ਲੋਕ ਜਾਣਦੇ ਨੇ ਸਰਿਆਮ ਝੂਠ ਬੋਲ ਰਹੇ ਆ ਮਹਿੰਦਰ ਸਿੰਘ ਸਿੱਧੂ ਕੀ ਕਮੈਂਟ ਕਰਨਾ ਚਾਹੋਗੇ ਇਸ ਕਮੈਂਟ ਮੈਂ ਕਰਨਾ ਚਾਹਾਂਗਾ ਜਿਵੇਂ ਬਾਦਲ ਸਾਹਿਬ ਨੇ ਆਪਣੇ ਬਿਆਨ 'ਚ ਕਿਹਾ ਕਿ ਇਹ ਜਿਹੜੀ ਖੇਡ ਹੈ ਜੇ ਇਹਨਾਂ ਨੂੰ ਧਰਮ ਦਾ ਮੁੱਦਾ ਵੀ ਖੇਡ ਲੱਗਦਾ ਹੈ ਤੇ ਫਿਰ ਇਹ ਬਹੁਤ ਮੰਦਭਾਗਾ ਬਿਆਨ ਹੈ ਬਹੁਤ ਇੰਪੋਰਟੈਂਟ ਸਵਾਲ ਹੈ ਦੂਸਰੀ ਗੱਲ ਜੇ ਇਹਨਾਂ ਨੇ ਇਹ ਕਿਹਾ ਕਿ ਕਾਂਗਰਸ ਦਾ ਵੀ ਨੁਕਸਾਨ ਹੋਇਆ ਤੇ ਸਾਡਾ ਵੀ ਹੋਇਆ ਇੱਥੋਂ ਕਲੀਅਰ ਹੋ ਗਿਆ ਕਿ ਦੋਵੇਂ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਇਕੱਠੇ ਨੇ ਤੀਸਰੀ ਗੱਲ ਜਿਹੜੀ ਹੈ ਕਿ ਜੇਕਰ ਇਹ ਹੋਰ ਜ਼ਿਆਦਾ ਲੰਮਾ ਸਮਾਂ ਲੋਕਾਂ ਨੂੰ ਇਨਸਾਫ ਨਾ ਦੇ ਸਕੇ ਤਾਂ ਇਹਨਾਂ ਦਾ ਚਿਹਰਾ ਜਿਹੜਾ ਹੋਰ ਲੋਕਾਂ ਸਾਹਮਣੇ ਨੰਗਾ ਹੋ ਜੂਗਾ ਹੁਣ ਤੱਕ ਇਹਨਾਂ ਨੂੰ ਇਹ ਚਾਹੀਦਾ ਸੀ ਕਿ ਜੇ ਕੈਪਟਨ ਅਮਰਿੰਦਰ ਸਿੰਘ ਨਹੀਂ ਇਸ ਚੀਜ਼ ਨੂੰ ਸੁਲਝਾ ਸਕਦੇ ਤਾਂ ਉਹ ਸਾਫ ਜਨਤਾ ਦੇ ਵਿੱਚ ਆ ਕੇ ਮਾਫ਼ੀ ਮੰਗ ਲੈਣ ਕਿ ਮੈਂ ਇਹਦਾ ਜਿਹੜਾ ਇਨਸਾਫ ਸੰਗਤ ਨੂੰ ਦੇ ਨਹੀਂ ਸਕਦਾ ਅਤੇ ਜੇ ਬਾਦਲ ਸਾਹਿਬ ਹੋਣਾ ਨੇ ਕੀਤਾ ਤਾਂ ਉਹ ਵੀ ਸਿੱਖ ਸੰਗਤ ਕੋਲ ਆ ਕੇ ਮਾਫ਼ੀ ਮੰਗ ਲੈਣ ਕਿ ਸਾਡੇ ਕੋਲ ਗਲਤੀ ਹੋਈ ਆ ਉਹ ਹੋਈ ਹੈ ਅਤੇ ਇੱਥੇ ਲੈ ਲੈ ਇੱਥੇ ਜਵਾਬ ਬੋਲੋ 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 ਇਹ ਪਹਿਲੀ ਵਾਰ ਹੋਇਆ ਜਦੋਂ ਜਿਹੜੇ ਪੰਥ ਦੇ ਸੋ ਕਾਲਡ ਨੁਮਾਇੰਦੇ ਕਹਾਉਂਦੇ ਸੀਗੇ ਪੰਥ ਦੇ ਰਿਪ੍ਰੈਜੈਂਟੇਟਿਵ ਕਹਾਉਂਦੇ ਸੀ ਉਹ ਅੱਜ ਪੰਥ ਦੇ ਦੋਖੀ ਨੇ ਜੇ ਪੰਥ ਦੇ ਦੋਖੀਆਂ ਨੂੰ ਸਜ਼ਾ ਨਾ ਮਿਲੀ ਤਾਂ ਮੈਨੂੰ ਮੰਨਣ 'ਚ ਕੋਈ ਇਹਦੇ 'ਚ ਸੰਕੋਚ ਨਹੀਂ ਹੈਗਾ ਕਿ ਜਿਹੜੀ ਰੂਲਿੰਗ ਪਾਰਟੀ ਹੈਗੀ ਹੈ ਕਾਂਗਰਸ ਪਾਰਟੀ ਰੂਲਿੰਗ ਪਾਰਟੀ ਹੈਗੀ ਹੈ ਇਹ ਵੀ ਬਰਾਬਰ ਦੀ ਪੰਥ ਦੋਖੀ ਮੰਨੀ ਜਾਊਗੀ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਕੋਈ ਕੰਮ ਕੀਤਾ ਗਲਤ ਕੰਮ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਮੈਨੂੰ ਉਹ ਸਵਾਲ ਦਾ ਜਵਾਬ ਦਿਓ ਤੁਸੀਂ ਜੋ ਤੁਸੀਂ ਸਿਆਸਤ ਤੋਂ ਬਾਹਰ ਹੁੰਦੇ ਹੋ ਸੱਤਾ ਤੋਂ ਬਾਹਰ ਹੁੰਦੇ ਆ ਉਦੋਂ ਪੰਜਾਬ ਨੂੰ ਤੇ ਪੰਥ ਨੂੰ ਖਤਰਾ ਕੋਈ ਪੈਦਾ ਹੋ ਜਾਂਦਾ ਦੇਖੋ ਹੁਣ ਵੀ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਹ ਗੱਲ ਕਹਿ ਰਹੇ ਆ ਕਿ ਕਿਤੇ ਪੰਜਾਬ ਨੂੰ ਨਾ ਗਵਾ ਬੈਠੀਏ ਇਸ ਖੇਡ ਦੇ ਵਿੱਚ ਮੈਨੂੰ ਇਸ ਦਾ ਮਤਲਬ ਸਮਝਾ ਜਦੋਂ ਇੱਕ ਪਾਸੇ ਪੰਜਾਬ ਦੇ ਵਿੱਚ ਕਿ ਸਟੇਜਾਂ ਲੱਗ ਰਹੀਆਂ ਉਹਨਾਂ ਸਟੇਜਾਂ ਤੇ ਖਾਲਸਾ ਦੇ ਨਾਅਰੇ ਵੱਜ ਰਹੇ ਨੇ ਆ ਪਿੱਛੇ ਜੀ ਤੁਸੀਂ ਅੰਮ੍ਰਿਤਸਰ ਵੇਖ ਲਓ ਉੱਥੇ ਇਸ਼ਤਿਹਾਰ ਖਾਲਿਸਤਾਨ ਦੇ ਰਿਫਰੈਂਡਮ 2020 ਲਾਉਂਦੇ ਫੜੇ ਗਏ ਉਹਨਾਂ ਸਟੇਜਾਂ ਤੇ ਜਾ ਕੇ ਜੋ ਤੁਹਾਡੇ ਲੀਡਰ ਬਹਿ ਰਹੇ ਨੇ ਤੁਹਾਡੀਆਂ ਪਾਰਟੀਆਂ ਨੂੰ ਸ਼ਹਿ ਦੇ ਰਹੀਆਂ ਤੁਹਾਡੀ ਸਰਕਾਰ ਦੇ ਵੇਲੇ ਤੁਹਾਡੀ ਸਰਕਾਰ ਦੇ ਵੇਲੇ ਕੱਟ ਕਿੱਥੇ ਹੋਇਆ ਸੀ ਸਰਦਾਰ ਸਾਹਿਬ ਗੱਲਾਂ ਤੋਂ ਸਟੇਜ ਕਰ ਰਹੇ ਆ ਤੁਹਾਡੀ ਸਰਕਾਰ ਦੇ ਵੇਲੇ ਕੱਟ ਕਿੱਥੇ ਹੋਇਆ ਸੀ ਤੁਹਾਨੂੰ ਯਾਦ ਹੈ ਦੱਸੋ ਚੱਬਾ ਕੱਟ ਹੋਇਆ ਸੀ ਚੱਬਿਆ ਅਸੀਂ ਉਹ ਤਾਂ ਸਾਡੇ ਗੇਸਟ ਹੋਇਆ ਸੀ ਅਸੀਂ ਤਾਂ ਹੁਣ ਵੀ ਤੁਹਾਡੇ ਗੇਸਟ ਹੀ ਹੋ ਰਿਹਾ ਉਹ ਕੱਟ ਹੋਇਆ ਤੁਹਾਡੇ ਹੁਣ ਤੁਹਾਡੇ ਹੱਥ 'ਚ ਹੋ ਰਿਹਾ ਬਿਲਕੁਲ ਵੇਖੋ ਆ ਕੱਟ ਉਦੋਂ ਪੰਜਾਬ ਨੂੰ ਖਤਰਾ ਨਹੀਂ ਸੀ ਉਹ ਤਾਂ ਉਦੋਂ ਪੰਜਾਬ ਨੂੰ ਖਤਰਾ ਨਹੀਂ ਸੀ ਸਰਦਾਰ ਸਾਹਿਬ ਮੇਰਾ ਸਿੰਪਲ ਸਵਾਲ ਹੈ ਉਸ ਟਾਈਮ ਉਦੋਂ ਪੰਜਾਬ ਨੂੰ ਖਤਰਾ ਨਹੀਂ ਸੀ ਦੇਖੋ ਮੈਂ ਗੱਲ ਕਰ ਰਿਹਾ ਅਸੀਂ ਸ਼ਹਿਦ ਨਹੀਂ ਦੇ ਰਹੇ ਉਹਨਾਂ ਨੂੰ ਇਹ ਸ਼ਹਿਦ ਦੇ ਰਹੇ ਨੇ ਸ਼ਹਿਦ ਦੇ ਕੇ ਕੱਟ ਕਰਾ ਉੱਥੇ ਜਿਹੜਾ ਮੋਰਚਾ ਲੱਗਾ ਹੈ ਅਸੀਂ ਉਹ ਮੋਰ ਠੀਕ ਹੈ ਜਿੱਥੇ ਅਸੀਂ ਅੱਜ ਵੀ ਕਹਿੰਦੇ ਬਾਦਸ਼ਾਹ ਦੀ ਉਹ ਸਟੇਟਮੈਂਟ ਦਿਖਾ ਦਿਓ ਵੀ ਜਿੱਥੇ ਕਹਿੰਦੇ ਗੁਰੂ ਸਾਹਿਬ ਦੀ ਬੇਅਦਬੀ ਹੈ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਅਸੀਂ ਵੀ ਕਹਿੰਦੇ ਹਾਂ ਵੀ ਹੋਣੀ ਚਾਹੀਦੀ ਹੈ ਜਿਹੜੀ ਉਸ ਟਾਈਮ ਤੇ ਸੈੱਟ ਬਣੀ ਸੀ ਖਰੜਾ ਦੀ ਉਹੀ ਹੁਣ ਕੰਮ ਕਰ ਰਹੀ ਹੈ ਕੋਈ ਇਹਨਾਂ ਨੇ ਵੱਖਰਾ ਤਾਂ ਕਰ ਨਹੀਂ ਰਿਹਾ ਉਹ ਤਾਂ ਕਰ ਰਹੇ ਨੇ ਮਾਨ ਸਿੰਘ ਜੀ ਇਸ ਕਰਕੇ ਹੀ ਸਟੇਟਮੈਂਟ ਆਉਂਦੀਆਂ ਰਹਿਣਗੀਆਂ ਪੋਲੀਟਿਕਲ ਸਟੇਟਮੈਂਟ ਆਉਂਦੀਆਂ ਰਹਿਣਗੀਆਂ ਐਸਆਈਟੀ ਜਦੋਂ ਪੁੱਛਗਿੱਛ ਕਰਦੀ ਹੈ ਤੇ ਜਦੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਾਹਰ ਆ ਕੇ ਇਹ ਗੱਲ ਕਹਿਣ ਕਿ ਕਿਤੇ ਪੰਜਾਬ ਨੂੰ ਨਾ ਗਵਾ ਬੈਠੀਏ ਇਸ ਖੇਡ ਦੇ ਵਿੱਚ ਫਿਰ ਸਵਾਲ ਪੁੱਛਣਾ ਲਾਜ਼ਮੀ ਹੋ ਜਾਂਦਾ ਕਿ ਇਹ ਜਿਹੜੀ ਸਿਆਸਤ ਹੈ ਉਹ ਕਿਤੇ ਉਸ ਸਾਰੇ ਮੁੱਦੇ ਤੇ ਹਾਵੀ ਤਾਂ ਨਹੀਂ ਹੋ ਜੂਗੀ ਜਿਹੜੇ ਬੇਅਦਬੀ ਦੇ ਮੁੱਦੇ ਤੇ ਪੰਜਾਬ ਇਨਸਾਫ ਮੰਗਦਾ ਪਿਆ ਮੈਨੂੰ ਸਮਝ ਨਹੀਂ ਆਉਂਦੀ ਵੀ ਇਸ ਮਾਮਲੇ ਨੂੰ ਐਸਆਈਟੀ ਨੂੰ ਇਹਨਾਂ ਚੀਜ਼ਾਂ ਨਾਲ ਕਿਉਂ ਜੋੜਿਆ ਜਾ ਰਿਹਾ ਦੈਟ ਇਜ਼ ਅ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਟੂ ਇਨਵੈਸਟੀਗੇਟ ਅ ਪਾਰਟਿਕੂਲਰ ਕ੍ਰਾਈਮ ਉਹ ਇਹਨਾਂ ਨਾਲ ਪੋਲਿਟਿਕਸ ਦੇ ਨਾਲ ਕਿਆ ਸੰਬੰਧ ਹੈਗਾ ਇਹ ਦਿਸ ਦੇ ਆਰ ਨਾਟ ਕੰਸਰਨ ਵਿਦ ਦੀ ਪੋਲਿਟਿਕਸ ਦੇ ਆਰ ਕੰਸਰਨ ਵਿਦ ਦੀ ਇਨਵੈਸਟੀਗੇਸ਼ਨ ਆਫ ਦੈਟ ਕੇਸ ਟੂ ਫਾਈਂਡ ਆਊਟ ਦੀ ਟਰੁੱਥ ਵਟ ਇਜ਼ ਦਾ ਵਟ ਆਰ ਦਾ ਫੈਕਟਸ ਬਿਹਾਈਂਡ ਦਿਸ That's all. It is their duty. Investigation ਤੇ politics ਨੂੰ ਵੱਖ-ਵੱਖ ਕਿਵੇਂ ਦੇਖਿਆ ਜਾਵੇ ਫਿਰ ਨਹੀਂ ਇਹ ਤਾਂ ਜੋੜਦੇ ਨੇ ਨਾ ਹੁਣ ਜ਼ਬਰਦਸਤੀ ਉਹਨੂੰ ਪੋਲਿਟਿਕਸ ਦੇ ਨਾਲ ਇਟ ਇਜ਼ ਨਾਟ ਕੰਸਰਨਿੰਗ ਵਿਦ ਦੀ ਪੋਲਿਟਿਕਸ ਇਹ ਤਾਂ ਇੱਕ ਕੇਸ ਦੀ ਇਨਵੈਸਟੀਗੇਸ਼ਨ ਹੋ ਰਹੀ ਰੋਜ਼ ਹੀ ਹੁੰਦੀਆਂ ਇੱਕ ਹਜ਼ਾਰਾਂ ਕੇਸਾਂ ਦੀਆਂ ਹੁੰਦੀਆਂ ਨੇ ਰੋਜ਼ ਹੀ ਚੱਲਦਾ ਰਹਿੰਦਾ ਇਹ ਤਾਂ ਕੰਮ ਇਸ ਕਰਕੇ ਇਹਨੂੰ ਪੋਲੀਟੀਕਲ ਰੰਗਤ ਦੇਣਾ ਜਿਹੜਾ ਹੈਗਾ ਇਹ ਤਾਂ ਚਲੋ ਖੈਰ ਇਹਨਾਂ ਦੀ
उन्होंने अपना राइट है, लेकिन जिथे तक मैं ये गल कहना, मैं दावे नाल इस गल नूं कहना कि एस आई टी जिहड़ी हैगी है ओ दे वांट टू फाइंड आउट द ट्रुथ what is the actually has happened on that Chalo, day theek hai tusi keh rahe ho political rangat ditti ja rahi hai ek ek main theek hai tode kol aa raha ek unna ne gal kahi hai ke sat ta sawal karugi sanu sawal karugi par report a captain amrinder singh nahi lagungi inda koi jawab de sakde bilkul nahi hega report jehdi hai gaya oh sat di hi jaugi it is no question of ke amrinder singh ode vich dakhlandazi karu unna nu baad de vich jani hai report kyunki report assi agge vi ai koi pehli baar nahi ho raha so many times we have submitted a report of sat ਉਹ ਅੱਗੇ ਵੀ ਜਾਂਦੀ ਆ ਅੱਗੇ ਕੋਰਟਾਂ 'ਚ ਜਾਂਦੀ ਆ ਨੇ ਹਾਈ ਕੋਰਟ 'ਚ ਜਾਂਦੀ ਆ ਸੁਪਰੀਮ ਕੋਰਟ 'ਚ ਜਾਂਦੀ ਕਿੱਥੇ ਕਿੱਥੇ ਜਾਂਦੀ ਤੁਸੀਂ ਇਹੋ ਜਿਹੇ ਬਿਆਨ ਦੇ ਰਹੇ ਹੋ ਫਿਰ ਡਿਫੈਂਸ ਖੜਾ ਕੀਤਾ ਜਾ ਰਿਹਾ ਮੈਂ ਸਵਾਲ ਪੁੱਛਣਾ ਚਾਹੁੰਦਾ ਐਸ ਆਈ ਟੀ ਦੀ ਜਾਂਚ ਤੋਂ ਬਾਅਦ ਪੁੱਛਗਿੱਛ ਤੋਂ ਬਾਅਦ ਇਹ ਕਿਹੜੇ ਡਿਫੈਂਸ ਵੱਲ ਵਧਾਇਆ ਜਾ ਰਿਹਾ ਸਾਰੇ ਪੂਰੇ ਪਹਿਲੀ ਤਾਂ ਗੱਲ ਇਹ ਹੈ ਕਿ ਦੇਖੋ ਅਸੀਂ ਭਾਵੇਂ ਕਈ ਜੋ ਮਰਜ਼ੀ ਕਹੀਏ ਪਰ ਅਸੀਂ ਜਿਹੜੀ ਸਲੀਅਤ ਹੈ ਉਹਦੇ ਤੋਂ ਅੱਖਾਂ ਨਹੀਂ ਮੋੜ ਸਕਦੇ ਹੈ ਜੇ ਅਸੀਂ ਕਹੀਏ ਕਿ ਇਹ ਐਸ ਆਈ ਟੀ ਇੱਕ ਐਵੇਂ ਸਡਨਲੀ ਆਈਸੋਲੇਸ਼ਨ ਦੇ ਵਿੱਚ ਆ ਕੇ ਬਣ ਗਈ ਇਹ ਕਰੈਕਟ ਨਹੀਂ ਹੋਊਗਾ ਇਹਦੇ ਤੇ ਰਣਜੀਤ ਸਿੰਘ ਕਮਿਸ਼ਨ ਬਕਾਇਦਾ ਬਣਿਆ ਰਣਜੀਤ ਸਿੰਘ ਕਮਿਸ਼ਨ ਤੋਂ ਬਾਅਦ ਜਿਹੜੀ ਉਹਦੀ ਡਿਸਕਸ਼ਨ ਬਕਾਇਦਾ ਅਸੈਂਬਲੀ ਦੇ ਵਿੱਚ ਲੰਬੀ ਚੌੜੀ ਡਿਸਕਸ਼ਨ ਹੋਈ ਜਿਹੜਾ ਸਾਰਾ ਟੈਲੀਵਿਜ਼ਨ ਦੇ ਉੱਤੇ ਲੋਕਾਂ ਨੇ ਵੇਖਿਆ ਉਸ ਤੋਂ ਬਾਅਦ ਇਹ ਡਿਸਾਈਡ ਕੀਤਾ ਗਿਆ ਕਿ ਇਹ ਐਸ ਆਈ ਟੀ ਬਣਾਈ ਜਾਵੇ ਇਟ ਇਜ਼ ਅ ਰਿਜ਼ਲਟ ਆਫ ਪੋਲਿਟਿਕਸ ਸਿਆਸਤ ਦੇ ਵਿੱਚੋਂ ਨਿਕਲੀ ਹੋਈ ਚੀਜ਼ ਹੈ ਉਹਦੇ ਵਿੱਚੋਂ ਠੀਕ ਹੈ ਕਿ ਜਿਹੜੀ ਉਹ ਘਟਨਾਵਾਂ ਹੋਈਆਂ ਬਹੁਤ ਦੁਖਦਾਈ ਘਟਨਾਵਾਂ ਹੋਈਆਂ ਉਹਨਾਂ ਘਟਨਾਵਾਂ ਦੀ ਪੂਰੀ ਤਰ੍ਹਾਂ ਦੇ ਨਾਲ ਨਿਰਪੱਖ ਅਤੇ ਆਜ਼ਾਦ ਇੰਡੀਪੈਂਡੈਂਟ ਉਹਦੀ ਇਨਵੈਸਟੀਗੇਸ਼ਨ ਹੋਵੇ ਉਹਦੇ ਵਿੱਚੋਂ ਜਿਹੜੇ ਵੀ ਕੋਈ ਜ਼ਿੰਮੇਵਾਰ ਨਿਕਲਦੇ ਨੇ ਕੋਈ ਵੀ ਹੋਵੇ ਜ਼ਿੰਮੇਵਾਰ ਨਿਕਲਦੇ ਨੇ ਉਹਨਾਂ ਦੇ ਖਿਲਾਫ਼ ਪ੍ਰੋਪਰ ਐਕਸ਼ਨ ਜੋ ਬਣਦਾ ਹੈ ਉਹ ਲਿਆ ਜਾਣਾ ਚਾਹੀਦਾ ਪਰ ਇੱਕ ਗੱਲ ਦਾ ਜ਼ਰੂਰ ਜਿਹੜਾ ਵਾ ਉਹ ਖਿਆਲ ਰੱਖਿਆ ਜਾਵੇ ਜਿਹੜਾ ਉਹਨਾਂ ਦਾ ਬਿਆਨ ਹੈ ਬਾਦਲ ਸਾਹਿਬ ਦਾ ਕਿ ਅਸੀਂ ਪੰਜਾਬ ਨਾ ਗਵਾਰੀਏ ਇਹ ਜਿਹੜਾ ਇੱਕ ਆਈਸੋਲੇਸ਼ਨ ਦੇ ਵਿੱਚ ਨਹੀਂ ਗਾ ਜੇ ਅਸੀਂ ਵੇਖੀਏ ਕਿ ਪਿਛਲੇ ਜਿਹੜੇ 1985-84 ਤੋਂ ਲੈ ਕੇ 1979 ਤੋਂ ਲੈ ਕੇ ਜਿਹੜਾ ਇੱਕ ਸੰਤਾਪ ਪੰਜਾਬ ਨੇ ਜਿਹੜਾ ਭੋਗਿਆ ਜਿਹਦੇ ਵਿੱਚ ਜਿਹੜਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਇਨੋਸੈਂਟ ਨੌਜਵਾਨ ਜਾਂ ਦੂਸਰੇ ਪੁਲਿਸ ਵਾਲੇ ਜਿਹੜੇ ਹੈ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਇਹ ਸਿਆਸਤ ਇਹ ਖੇਲ ਨਾ ਬਣ ਜਾਵੇ ਦੋਨਾਂ ਮੇਨ ਧਿਰਾਂ ਦੇ ਵਿੱਚ ਜਾਂ ਕਹਿ ਦਈਏ ਤਿੰਨਾਂ ਮੇਨ ਧਿਰਾਂ ਦੇ ਵਿੱਚ ਕਿ ਅਸੀਂ ਪੰਥ ਨੂੰ ਆਪਣੇ ਸਿਆਸੀ ਹਿੱਤਾਂ ਲਈ ਵਰਤਣਾ ਉਹਨਾਂ ਦੂਸਰੇ ਦੇ ਖਿਲਾਫ਼ ਕਿੰਨਾ ਅਸੀਂ ਸਕੋਰ ਕਰਨਾ ਜਿਵੇਂ ਉਦੋਂ ਉਸ ਵੇਲੇ ਦੀ ਪੋਲਿਟਿਕਸ ਚੱਲੀ ਸੀ ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ ਮੇਰਾ ਸਵਾਲ ਫਿਰ ਹਾਂਜੀ ਦੁਖਦਾਈ ਹੋਏਗਾ ਜੇ ਇਸ ਮੇਰਾ ਸਵਾਲ ਜਦੋਂ ਉਹਨਾਂ ਨੇ ਇੱਕ ਇਹ ਵੀ ਕਿਹਾ ਕਿ ਐਡਾ ਵੱਡਾ ਕਤਲੇਆਮ ਹੋਇਆ ਉਦੋਂ ਇੰਦਰਾ ਗਾਂਧੀ ਤੱਕ ਨੂੰ ਸਮਨ ਨਹੀਂ ਕੀਤਾ ਗਿਆ ਮੈਨੂੰ ਕਿਉਂ ਕੀਤਾ ਦੇਖੋ ਜੀ ਇਹ ਬਿਲਕੁਲ ਜਿਹੜਾ ਵਾ ਐਸ ਆਈ ਟੀ ਦੇ ਉੱਤੇ ਡਿਪੈਂਡ ਕਰਦਾ ਵਾ ਜੇ ਉਸ ਵੇਲੇ ਐਸ ਆਈ ਟੀ ਬਣੇ ਸੀ ਜੇ ਉਸ ਵੇਲੇ ਕਮਿਸ਼ਨ ਬਣਿਆ ਸੀ ਤਾਂ ਉਹਨਾਂ ਨੂੰ ਪੂਰਾ ਹਾਲਾਤਾਂ ਨੂੰ ਅੱਜ ਦੇ ਹਾਲਾਤਾਂ ਨਾਲ ਜੋੜ ਕੇ ਦੇਖਣਾ ਚਾਹੀਦਾ ਹੈ ਕਿ ਨਹੀਂ ਉਹਨਾਂ ਨੂੰ ਪੂਰਾ ਰਾਈਟ ਸੀ ਕਿ ਉਹ ਕਰਦੇ ਤਲਬ ਕਰਦੇ ਸਮਨ ਕਰਦੇ ਉਹਨਾਂ ਤੋਂ ਜਾਣਕਾਰੀ ਲੈਂਦੇ ਪਰ ਜੇ ਉਸ ਵੇਲੇ ਗਲਤ ਹੋਇਆ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਗਲਤੀ ਜਿਹੜੀ ਆ ਦੁਬਾਰਾ ਦੁਹਰਾਈ ਜਾਵੇ ਇਹਦੇ ਵਿੱਚ ਪੂਰਾ ਐਸ ਆਈ ਟੀ ਨੂੰ ਰਾਈਟ ਹੈ ਕਿ ਉਹ ਕਿਸੇ ਵੀ ਕਾਨੂੰਨ ਹੈ ਕਿ ਕਿਸੇ ਵੀ ਵਿਅਕਤੀ ਨੂੰ ਜਿਹਨੂੰ ਉਹ ਸਮਝਣ ਕਿ ਅਸੀਂ ਉਹਨੂੰ ਬੁਲਾ ਸਕਦੇ ਹਾਂ ਸੱਚ ਸਾਹਮਣੇ ਆਉਣਾ ਚਾਹੀਦਾ ਉਹਦੇ ਲਈ ਉਹਦੇ ਕੋਲ ਰਾਈਟ ਹੈ ਉਹ ਬੁਲਾ ਸਕਦੇ ਆ ਇਹਦੇ ਵਿੱਚ ਕੋਈ ਕੰਪੈਰੀਜ਼ਨ ਅਸੀਂ ਨਹੀਂ ਕਿ ਜੇ ਇੱਕ ਵੇਲੇ ਗਲਤੀ ਹੋਈ ਸੀ ਉਸ ਵੇਲੇ ਗਲਤ ਹੋਇਆ ਸੀ ਤੇ ਉਸ ਨੂੰ ਅਸੀਂ ਕਿਉਂਕਿ ਉਦੋਂ ਗਲਤ ਹੋਇਆ ਸੀ ਸਮਨਿੰਗ ਕੀਤੀ ਜਾ ਸਕਦੀ ਹੈ ਸਮਨਿੰਗ ਕੀਤੀ ਜਾ ਸਕਦੀ ਹੈ ਬਿਲਕੁਲ ਸਾਬਕਾ ਮੁੱਖ ਮੰਤਰੀ ਨੂੰ ਕੀਤੀ ਜਾ ਸਕਦੀ ਹੈ ਉਹਨੂੰ ਕੀਤੀ ਜਾ ਸਕਦੀ ਹੈ ਔਰ ਮੈਂ ਕਹਾਂਗਾ ਕਿ ਸਭ ਤੋਂ ਵੱਧ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਦੋ ਸਟਾਰ ਵਿਟਨੈਸ ਇਸ ਦੇ ਆ ਜਿਨ੍ਹਾਂ ਦੇ ਉੱਤੇ ਸਾਰਾ ਦਾਰੋਮਦਾਰ ਸੀ ਇੱਕ ਸਮੇਧ ਸਿੰਘ ਸੈਣੀ ਔਰ ਇੱਕ ਜਿਹੜਾ ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ ਉਹਨਾਂ ਕਿਉਂਕਿ ਸਭ ਤੋਂ ਵੱਧ ਜ਼ਿੰਮੇਵਾਰੀ ਜੋ ਵੀ ਘਟਨਾਵਾਂ ਹੋਈਆਂ ਉਹਨਾਂ ਦੇ ਉੱਤਰ ਸੀ ਸਭ ਤੋਂ ਪਹਿਲਾਂ ਚਾਹੀਦਾ ਤਾਂ ਇਹ ਸੀ ਬਾਕੀ ਐਸ ਆਈ ਟੀ ਉਹਨਾਂ ਨੇ ਆਪਣਾ ਕਰਨਾ ਹੈ ਕਿ ਉਹਨਾਂ ਨੂੰ ਵੀ ਜਿਹੜਾ ਵਾ ਉਹ ਸ਼ਮੂਲੀਅਤ ਕਰਕੇ ਬਕਾਇਦਾ ਬੁਲਾਇਆ ਅੱਗੇ ਤੋਂ ਕਾਰਵਾਈ ਉਮੀਦ ਹੈ ਹੋਏਗੀ ਸੱਚ ਸਾਹਮਣੇ ਆਏਗਾ ਇਹ ਅਸੀਂ ਉਮੀਦ ਕਰੀਏ ਪਰ ਪੰਜਾਬ ਦਾ ਜਿਹੜਾ ਅਮਨ ਚੈਨ ਹੈ ਉਹ ਨਾ ਵਿਗੜੇ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਿਲਕੁਲ ਜ਼ਿੰਮੇਵਾਰੀ ਹੈਗੀ ਹੈ ਬਹੁਤ ਧੰਨਵਾਦ ਬਾਠ ਸਾਹਿਬ ਤੁਹਾਡਾ ਸਰਜੋ ਸਾਹਿਬ ਵੀ ਤੁਹਾਡਾ ਸਵੈ ਸਾਹਿਬ ਤੁਹਾਡਾ ਮਨਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਮਾਨ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਅਸੀਂ ਸਵਾਲ ਇੱਕੋ ਪੁੱਛਿਆ ਸੀਗਾ ਬਾਦਲ ਅਤੇ ਐਸ ਆਈ ਟੀ 'ਚੋਂ ਸੈਟਿਸਫਾਈ ਕੌਣ ਇਸ ਸਵਾਲ ਦਾ ਜਵਾਬ ਤਾਂ ਉਦੋਂ ਮਿਲੇਗਾ ਜਦੋਂ ਐਸੇ ਦੀ ਰਿਪੋਰਟ ਆਵੇਗੀ ਅਤੇ ਪਤਾ ਲੱਗੇਗਾ ਬਾਦਲ ਸਾਹਿਬ ਤੋਂ ਪੁੱਛਿਆ ਕੀ ਕਿਹਾ ਪਰ ਅੱਜ ਦੀ ਤਰੀਕ ਵਿੱਚ ਨਾ ਪੰਜਾਬ ਸੈਟਿਸਫਾਈ ਹੈ ਨਾ ਕੌਮ ਸੈਟਿਸਫਾਈ ਹੈ ਕਿਉਂਕਿ ਇਨਸਾਫ਼ ਮਿਲਿਆ ਨਹੀਂ ਧੰਨਵਾਦ